अज तुहाडी मुलाकात सोशल मीडिया ते वायरल बच्चे दे नाल करवाण जा रहे हैं जिहदा नाम गुररहमत सिंह आ। तोतली आवाज़ दे विच गल्लां करदा है, बहुत क्यूट लगता है, दादे दा लाडला है ते दादी बिना रहिंदा नहीं आ। साऊ नहीं कह सकदे असीं इहनूं, साऊ वाला तां रिकॉर्ड ही तोड़िया पिआ रिहा, साऊ नहीं गा। मैं इत्थे खड़ा सी, दिलदारी ने किते मैनूं आखता होगा पी दादू पासे हट जा, मैं सुनिया नहीं। ते गुस्से नाल थल्ले वड़ के कहिंदा पासे हट जा, मामा विच चढ़ के खड़ा है। इहनूं किवें पता है भी जिवें पुराने बंदे कहिंदे ने पासे हट जा मामा, मैनूं कहिंदा पासे हट जा मामा विच चढ़ के खड़ा है। लै फिर इहनूं होणा पिआ नहीं, इह कितें इहदी मम्मी रोटी खाई जावे, रोटी खाँदा खाँदा तो उन्हें रोटियां तीन सी तो एक रह गई, कहता मोटी है दादी वास्ते भी छड़ दे सारियां खा चली है। ये भी गल इन्हें आखी माँ को, आपकी माँ को कहता है। तो एक बार नूर ना अलमारी चो समान कढ़ रही थी, कहती मम्मा मैं समान लैना कुछ लैना, मैं लै ला कोई गल नहीं, इन्हें अलमारी च बंद करता इन्हें। इन्हें कुटदा तू इन हाँ जी कितना कुटदा ना मार के नहीं कहती सी, बोल के कहती सी बोल के दस थप्पड़ मारदा हुंदा कदी इदा भी होया छड़ाउणे पए होणे इन्ना लड़ दो बहुत बहुत रोज छटाई तो एक दिन की गल थोड़ी, रोज दो तीन वारी घर दिन च तो बाहर बच्चे शामी जे खेल लेने ते कोई लाल लुड़ पाया तो दवा दा मेरे को दादी उन्हें मारे से पहला, मैंने तुछ भी नहीं कहा दादी, मैं तो तुछ भी नहीं कहा हाँ मैं तो तुछ भी नहीं कहा, उन्हें मारे पहला, मैं कहूँगी नहीं तू ही छेड़िया ना तू शरारती है, तो मैंने बोलन ही नहीं देता, फिर मैं चुप करके आ जी घरे। पानी वाली बच्चों की बोतल सी ना स्कूल वाली, मैंने ढक्कन खोल के मैं तो उस तरह ही पीन लगी हाँ लद के, मैं जूठा मेरा ना ही पीवे चंगा ही है, तुहानू पता नहीं लगना तुहानू लै मैं पिआउणा तुहानू, तो दवा दा इस तरह पिआउणा, सूटा मारो सूटा सूटा मार सूटा मारो, हुण आया पानी आया पानी, मैं कहा हाँ हुण आए पानी हुण वधिया लगे ही पानी, कहिंदा तोछा है ना पानी कोसे नूं, कहिंदा तोछा है ना पानी, कहिंदा इस तरह पीदा तुहानू पता ही नहीं लगदा स्यापा थाना। पहला जिवें परसों जोते असी गए, कहिंदा मम्मा डोसा खाना, मैं कहा चलो ठीक है असी डोसा खवा दिंदे आगे, असी लेट हो ही जांदे सी उधर, बारिश दा टाइम सी, मम्मी कहिंदे वी जल्दी आ जाओ घरे वी लेट हो रहे आगे उस दिन, कहिंदा मैं जाके आउणा गा हजे तक इहने बनाया नहीं डोसा, पूरे रोह नाल जाके उहनूं कहिंदा लै लिआउणा डोसा कि असी जाइए, फिर उह आंदा नहीं नहीं बहि जाओ तुसीं, मैं उहने उहनूं कहिंदा नहीं मैडम हुणे असी आए बैठो तुसीं बैठो, फिर कहिंदा खा के ते फिर मजा आ गया दादी अज्ज। ਫਿਰ ਜਦੋਂ ਪੈਸੇ ਲੈਣੇ ਉਦੋਂ ਕਹੂੰ ਰਾਤ ਨੂੰ ਅੱਜ ਮੈਂ ਤੇਰੇ ਨਾਲ ਸੌਣਾ, ਅਤੇ ਜਦੋਂ ਪੈਸੇ ਲੈ ਕੇ ਖਾ ਲਈ ਤਾਂ ਫਿਰ ਆਉਂਦਾ ਹੀ ਨਹੀਂ, ਸਵੇਰੇ ਰੋਜ਼ ਹੀ ਕਹਿ ਦਿੰਦਾ ਸਵੇਰੇ ਜਾਊਂਗਾ, ਕੱਲ੍ਹ ਨੂੰ ਸੌਂਗਾ ਤੇਰੇ ਨਾਲ, ਕੱਲ੍ਹ ਨੂੰ ਸੌਂਗਾ ਆਉਂਦਾ ਹੀ ਨਹੀਂ। ਹਾਂ ਮੇਰੇ ਤੋਂ ਡਰਦਾ ਹੈ, ਮੇਰੇ ਤੋਂ ਤਾਂ ਬਹੁਤ ਜ਼ਿਆਦਾ, ਅੱਖਾਂ ਕੱਢ ਦੂੰ ਨਾ ਉਸੇ ਉੱਥੇ ਬਹਿ ਜਾਂਦਾ। ਹਾਂ ਦਾਦੀ ਕਿੱਦਾਂ ਅੱਖਾਂ ਕੱਢਦੀ, ਡਰ ਜਾਂਦਾ ਨਾ, ਇੰਨੇ ਜੇ ਹਫ਼ਤਾ ਨਹੀਂ ਹੋਇਆ ਤੋੜ ਭੰਨ ਕੇ ਪਈਆ ਕਿਤੇ ਦੂਜੇ ਟਾਇਰ ਕਿਤੇ ਹਵਾ ਕਿਤੇ ਸੀਟ 'ਚ ਮੋੜੀ ਕਰਦੀ, ਸੀਟ 'ਚ ਤਾਂ ਮੋੜੀ ਕਰਤੀ, ਦੋਨੋਂ ਟਾਇਰ ਅਲੱਗ ਅਲੱਗ ਲਾ ਕੇ ਉਹ ਪਰਾਂ ਸੁੱਟੇ ਪਏ ਵਾੜੀ 'ਚ, ਹੁਣ ਕਹਿੰਦਾ ਕਾਰ ਲੈਣੀ ਆ, ਮੈਂ ਮੇਰੀ ਇੰਨੀ ਪੈਨਸ਼ਨ ਨਹੀਂ ਜਿੰਨੀ ਤੈਨੂੰ ਕਾਰ ਲੈ ਦੇ, ਅਤੇ ਕਹਿੰਦਾ ਆਪਾਂ ਫਿਰ ਲੈਂਬਰ ਗਿੰਨੀ ਲਵਾਂਗੇ, ਮੈਂ ਕਿਹਾ ਚੱਲ ਠੀਕ ਆ, ਕਹਿੰਦਾ ਮੰਮਾ ਤੁਹਾਨੂੰ ਮੈਂ ਪਿੱਛੇ ਬਿਠਾਊਂਗਾ, ਕਹਿੰਦਾ ਮੈਂ ਕਿਹਾ ਕਿਉਂ, ਕਹਿੰਦਾ ਤੁਸੀਂ ਮੋਟੇ ਹੋ ਦਾਦੀ ਨੂੰ ਅੱਗੇ ਬਿਠਾਊਂਗਾ। ਪਹਿਲੀ ਵੀਡੀਓ ਕਿਹੜੀ ਪਾਉਂਦੇ ਹੋ ਤੁਸੀਂ? ਪਹਿਲੀ ਵੀਡੀਓ ਤਾਰੋ ਵਾਲੀ ਆ, ਉਹ ਵੱਜੀ ਗਿਆ ਵੱਜੀ ਗਿਆ ਮੋਬਾਈਲ, ਟੂ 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 ਕਰੇ 'ਚ ਜਾਂਦੇ ਮੋਬਾਈਲ, ਆਹੋ ਪਹਿਲੀ ਮੈਂ ਹਰ ਗਰੇ ਰਿੰਕੂ ਭੱਜ ਕੇ ਮੋਬਾਈਲ ਨੂੰ ਕੀ ਹੋ ਗਿਆ, ਰਿੰਕੂ ਮੈਂ ਜਲਦੀ ਆ ਅਦਰ ਮੋਬਾਈਲ ਨੂੰ ਬੋਲੀ ਜਾਂਦਾ ਬੋਲੀ ਜਾਂਦਾ, ਮੈਂ ਕਿਹਾ ਚੁੱਕਦਾ ਨਹੀਂ ਜਾਂ ਕੀ ਆ, ਕਹਿੰਦਾ ਨਹੀਂ ਮੰਮੀ ਇਹਦੀ ਵੀਡੀਓ ਆ ਰਹੀ ਹੈ ਨਾ, ਦੇਖ ਕਿੰਨੇ ਮੈਨੂੰ ਉਹ ਮੇਰੇ ਨਾਲ ਅਟੈਚ ਹੋ ਰਹੇ ਨੇ ਸਾਰੇ, ਅਤੇ ਮੈਂ ਥੋੜ੍ਹੀ ਪੜ੍ਹੀ ਲਿਖਣੀ ਨਾ ਜ਼ਿਆਦਾ ਥੋੜ੍ਹਾ ਤਾਂ ਕਰਕੇ, ਹਾਂ ਕਿੰਨੇ ਲਾਇਕ ਆ ਰਹੇ ਨੇ ਮੈਨੂੰ। ਬਾਜ਼ਾਰ ਗਿਆ ਡੁਗਰੀ, ਮੈਂ ਉੱਥੇ ਗਿਆ ਅਤੇ ਮੈਂ ਉੱਥੇ ਆਪਣਾ ਟੇਲਰ ਮੈਟ ਦੇ ਅੰਦਰ ਵੜ ਗਿਆ, ਕੱਪੜੇ ਸਿਉਣੇ ਦੇਣੇ ਸੀ, ਇਹਨੇ ਮੋਟਰਸਾਈਕਲ ਦੇ ਖਿਲਾ ਦਿੱਤਾ, ਉੱਥੇ ਮੈਂ ਉੱਥੇ ਗੱਲਾਂ ਕਰਨ ਲੱਗਾ ਉਹਦੇ ਨਾਲ, ਸਾਇਜ਼ ਸੂਜ ਉਹਨੇ ਮੇਰਾ ਲਿਆ, ਤਾਂ ਥੋੜ੍ਹੀ ਦੇਰ ਵੇਖਿਆ ਤਾਂ ਪੰਜ ਸੱਤ ਜਣੇ ਦੀ ਚਾਰ ਸਵੇਰੇ ਘੁੰਮੇ ਜਾਣ, ਫੋਟੋਆਂ ਖਿੱਚੀ ਜਾਣ, ਤੂੰ ਮੈਂ ਆਖਿਆ ਕੀ ਗੱਲ ਹੈ ਕਿਤੇ ਇਹਨੂੰ ਚੱਕ ਕੇ ਨਾ ਲੈ ਜਾਣ, ਹੈਂ ਤੂੰ ਕਹਿੰਦੇ ਨਹੀਂ ਨਹੀਂ ਅੰਕਲ ਜੀ ਅਸੀਂ ਤਾਂ ਉਹ ਹੀ ਆ ਨਾ ਮੁੰਡਾ ਜਿਹੜਾ ਇੰਸਟਾਗ੍ਰਾਮ 'ਤੇ ਆਉਂਦਾ, ਮੈਂ ਹਾਂ ਹਾਂ ਬੇਟਾ ਉਹੀ ਆ, ਫਿਰ ਉਹ ਫੋਟੋ ਕਰਾ ਕੇ ਇੱਦੇ ਦੇ ਨਾਲ ਫਿਰ ਚਲੇ। ਸੱਸ ਮੇਰੀ ਤਾਰੋ ਦੀ ਤਾਲੇ ਵਾਲ ਹੱਟ ਪਾਸੇ ਵਈ ਹੱਟ ਪਾਸੇ, ਸੱਸ ਮੇਰੀ ਨਾ ਲੱਤਾ ਤੱਪਾ ਇੱਤਦਾਲ ਮੈਂ ਤੀ ਮਿਲ ਤੋ ਤੇਰੇ ਤਾਂ ਨੀ ਤੇੜੀ ਨੀ ਮੈਨੂੰ ਦੱਸ ਦੀ ਨੂੰ ਦੀ ਸੰਦ ਤੁਲ ਮੇਰੇ ਸੱਚ ਦੇ ਨਤਲੀ ਦੰਦ ਤੁੜੇ ਮੇਰੇ ਸੱਚ ਦੇ ਨਤਲੀ ਦੰਦ ਮੂਰਤ
ਅਜੂਨੀ ਸੈਵਨ ਜਬ ਆਸਤ ਜੁਦਾਸਤ ਹੈਪੀ ਸਸ ਨਾਨਾ ਜੋਤੀ ਪੀਸਤ ਬੋਲੇ ਸੋਨਿਆਲ ਸਾਸਰੀਤਾ। ਹਾਂ ਮੈਨੂੰ ਕਹਿੰਦਾ ਵੀ ਗੁਰਦੁਆਰੇ ਜਾਇਆ ਕਰ, ਸੈਰ ਕਰਨਾ ਜਾਇਆ ਕਰ। ਮੈਂ ਸੈਰ ਕਰਨ ਜਾਂਦਾ ਸਵੇਰੇ ਘੰਟਾ, ਤੁਸੀਂ ਸੁੱਤੇ ਹੁੰਦੇ ਜੀ। ਕਹਿੰਦਾ ਨਹੀਂ ਗੁਰਦੁਆਰੇ ਵੀ ਜਾਇਆ ਕਰ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਤੁਹਾਡੀ ਮੁਲਾਕਾਤ ਸੋਸ਼ਲ ਮੀਡੀਆ 'ਤੇ ਵਾਇਰਲ ਬੱਚੇ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜਿਹਦਾ ਨਾਮ ਗੁਰਰਹਿਮਤ ਸਿੰਘ ਆ। ਇਹਨੂੰ ਤੁਸੀਂ ਅਕਸਰ ਸੋਸ਼ਲ ਮੀਡੀਆ 'ਤੇ ਦੇਖਿਆ ਹੋਊਗਾ, ਬਹੁਤ ਸ਼ਰਾਰਤੀ ਆ, ਇਹਦੀਆਂ ਗੱਲਾਂ ਬਹੁਤ ਸੋਹਣੀਆਂ, ਬੜੀ ਤੋਤਲੀ ਆਵਾਜ਼ ਦੇ ਵਿੱਚ ਗੱਲਾਂ ਕਰਦਾ, ਬਹੁਤ ਕਿਊਟ ਲੱਗਦਾ ਆ। ਦਾਦੇ ਦਾ ਲਾਡਲਾ ਹੈ ਅਤੇ ਦਾਦੀ ਵੀ ਨਾ ਰਹਿੰਦਾ ਨਹੀਂ ਆ। ਗੱਲਬਾਤ ਕਰਾਂਗੇ, ਅੱਜ ਸਾਰਾ ਪਰਿਵਾਰ ਸਾਡੇ ਨਾਲ ਮੌਜੂਦ ਹੈ, ਮੰਮੀ ਪਾਪਾ ਦਾਦੀ ਦਾਦੀ ਵੀ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਵੀਰ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਥੈਂਕ ਯੂ। ਅੱਛਾ ਰਹਿਮਤ, ਤੇਰੇ ਤੋਂ ਸ਼ੁਰੂ ਕਰਦੇ ਅਸੀਂ, ਹੈ ਨਾ। ਇੱਕ ਵੀਡੀਓ ਬੜੀ ਵਾਇਰਲ ਹੋਈ ਆ ਤੇਰੀ, ਦੋ ਹੋਈਆਂ ਹੈ ਨਾ, ਇੱਕ ਸਿੱਧੂ ਵਾਲੀ ਵਾਇਰਲ ਹੋਈ ਆ, ਇੱਕ ਪੜ੍ਹਨ ਵਾਲੀ ਹੋਈ ਆ। ਪਹਿਲਾਂ ਮੈਨੂੰ ਇਹਦਾ ਸਕੂਲ ਜਾਣਾ। ਹਾਂਜੀ। ਕਿਹੜੀ ਕਲਾਸ 'ਚ ਪੜ੍ਹਦਾ? ਯੂ ਤੇ ਜੀ ਬੀ। ਕਿਹੜੀ ਕਲਾਸ 'ਚ? ਯੂ ਤੇ ਜੀ ਬੀ। ਅੱਛਾ। ਪੜ੍ਹ ਲੈ ਚਾਲੇ, ਪੜ੍ਹ ਲੈ ਪੜ੍ਹ ਲੈ ਪੜ੍ਹ ਲੈ, ਤੁਸੀਂ ਪੜ੍ਹਾਈ ਕਰ ਲਓ, ਮੈਂ ਵੀ ਕਰਦਾ ਪਿਆ, ਆ ਜਾਓ। ਅੱਛਾ, ਇੱਕ ਹੋਰ ਵੀਡੀਓ ਵਾਇਰਲ ਹੋਈ ਸੀਗੀ ਸਿੱਧੂ ਵਾਲੀ, ਉਹ 'ਚ ਕੀ ਬੋਲਿਆ ਸੀਗਾ? ਸਿੱਧੂ ਬਾਈ ਉੱਪਰ ਨਹੀਂ ਗਿਆ ਆਪਣੇ ਦਿਲ 'ਚ, ਆ ਰਹੇ ਤਾਂ ਮੈਂ ਸਿੱਧੂ ਬਾਈ ਰਿਜ਼ਲਟ ਪਾਈ, ਆਪਣਾ ਸਿੱਧੂ ਮੂਸੇਵਾਲਾ ਦਿਲ ਦਾ ਨਹੀਂ ਮਾੜਾ। ਅੱਛਾ, ਤੁਸੀਂ ਇਹ ਵੀ ਕਹਿੰਦੇ ਸੀ ਜੇ ਉਹਨੂੰ ਕੋਈ ਬੁਰਾ ਬੋਲੇਗਾ ਤਾਂ ਕੀ ਕਰੋਗੇ? ਅਗਰ ਕਿਸੇ ਨੇ ਮਾੜਾ ਦਿਆ ਨਾ, ਤੁਹਾਡਾ ਦਲਾ ਵੜ ਦੂੰ। ਅੱਛਾ ਅੱਛਾ, ਇਹ ਮੈਨੂੰ ਇਹ ਦੱਸੋ, ਇਹ ਕਿੰਨਾ ਕੁ ਸ਼ਰਾਰਤੀ ਆ? ਬਹੁਤ ਸ਼ਰਾਰਤੀ ਆ, ਵੀ ਕਿਊਟਨੈਸ ਹੈਗਾ, ਮਤਲਬ ਕਿ ਸ਼ਰਾਰਤੀ ਵੀ ਨਹੀਂ ਕਿਹਾ ਜਾਂਦਾ ਕੁਛ, ਮਤਲਬ ਐਕਟਿਵ ਬਹੁਤ ਹੈਗਾ ਇਹ। ਅੱਛਾ। ਹਾਂਜੀ। ਕਿੰਨੇ ਸਾਲਾਂ ਦਾ? 5 ਈਅਰਸ ਦਾ ਹੈ। ਅੱਛਾ, 5 ਸਾਲਾਂ ਦਾ ਹੈ, ਅਤੇ ਜਿਹੜੇ ਬਾਕੀ ਬੱਚੇ ਨੇ 5 ਸਾਲਾਂ ਦਾ ਹੈ, ਉਹਨਾਂ ਨਾਲੋਂ ਜ਼ਿਆਦਾ ਐਕਟਿਵ ਹੈ? ਹਾਂਜੀ ਹਾਂ, ਉਹਨਾਂ ਨਾਲੋਂ ਜ਼ਿਆਦਾ ਐਕਟਿਵ ਆ, ਬੋਲਦਾ ਵੀ ਬਹੁਤ ਜ਼ਿਆਦਾ ਹੈਗਾ। ਹਾਂਜੀ। ਅੱਛਾ, ਕਹਿੰਦੇ ਦਾਦੀ ਨਾਲ ਵੱਧ ਪਿਆਰਾ ਰਿਹਾ? ਮੈਂ ਇੱਥੇ ਆ ਜਾ, ਬਹੁਤ ਇੱਥੇ ਆ ਜਾ ਤੂੰ। ਕਹਿੰਦੇ ਤੁਹਾਡੇ ਨਾਲ ਵੱਧ ਪਿਆਰਾ, ਤੁਹਾਡੇ ਬਿਨਾਂ ਦੇ ਬਹੁਤ ਪਿਆਰਾ। ਦਾਦੀ ਨੂੰ ਤਾਂ ਸਕੂਲ ਦਾਦੀ ਭੇਜਦੀ ਆ, ਸਵੇਰੇ ਸੁਬਹਾ 6 ਵਜੇ ਠਾਉਣੀ ਆ, ਟਿਫਨ ਤਿਆਰ ਕਰਦੀ ਹਾਂ, ਫਿਰ ਇਹਨੂੰ ਠਾਉਣੀ ਆ, ਸੁਬਹਾ ਤਿਆਰ, ਬਿਲਕੁਲ ਜਲਦੀ ਵਧੀਆ ਐਂ ਹੋ ਜਾਂਦਾ ਤਿਆਰ, ਐਂ ਰੋਂਦਾ ਨਹੀਂ, ਨਹਾ ਕੇ ਜਾਣਾ, ਬਰੱਸ਼ ਕਰਕੇ ਜਾਣਾ, ਐਂ ਨਹੀਂ ਕਹੂਗਾ ਦਾਦੀ ਮੈਨੂੰ, ਦਾਦੀ 2 ਮਿੰਟ ਰੁਕ ਜਾਓ, ਦਾਦੀ 2 ਮਿੰਟ, ਮੈਂ ਹੁਣੇ ਉੱਠਿਆ, ਮੈਂ ਉੱਠਿਆ, ਸਾਰਿਆਂ ਨਾਲ ਪਹਿਲਾਂ ਉੱਠ ਜਾਂਦਾ ਇਹ, ਇਹਦੇ ਨਾਲ ਪਹਿਲਾਂ ਸਕੂਲ ਜਾਂਦਾ, ਐਂ 6:30 ਵਜੇ ਵੈਨ ਆ ਜਾਂਦੀ, ਸਰਦੀਆਂ 'ਚ ਕਿੰਨਾ ਹਨੇਰਾ ਹੁੰਦਾ ਹੈ ਨਾ, ਸਰਦੀਆਂ 'ਚ, ਅਤੇ ਪੂਰਾ ਤਿਆਰ ਹੋ ਕੇ ਚਲਾ ਜਾਂਦਾ ਸਕੂਲ, ਅਤੇ ਮੈਂ ਇੱਥੋਂ ਤੱਕ ਛੱਡ ਕੇ ਆਊਂਗੀ, ਕਦੋਂ ਕੋਈ ਨਹੀਂ ਜਾਂਦਾ ਇਹਨੂੰ ਛੱਡਣ, ਮੈਂ ਹੀ ਜਾਣਾ, ਮੈਂ ਹੀ ਇਹਨੂੰ ਕੋਈ ਚੀਜ਼ ਦਰਵਾਉਣੀ, ਕੋਈ ਵੀ ਚੀਜ਼ ਲੈ ਕੇ ਬੈਗ 'ਚ ਪਾ ਕੇ, ਟਿਫਨ, ਫਰੂਟ, ਪਰੌਂਠੀ, ਜੋ ਵੀ ਸਬਜ਼ੀ ਮੰਗੂਗਾ ਉਹ ਸਬਜ਼ੀ ਬਣਾ ਕੇ ਦੇਣੀ ਸੁਬਹਾ, ਅਤੇ ਫਿਰ ਇਹਨੇ 1:30 ਵਜੇ ਆ ਜਾਣਾ ਘਰ, ਫਿਰ ਜੋ ਕੁਛ ਖਾਣਾ ਖਾ ਕੇ, ਫਿਰ ਉਹਨਾਂ ਨੂੰ ਦਾਦੀ ਹੁਣ ਮੇਰੇ ਨਾਲ ਸੌਂ ਜਾਓ ਤੁਸੀਂ, ਹੁਣ ਮੈਂ ਸੌਣਾ ਅਤੇ ਮੈਨੂੰ ਸਵਾ ਦਿਓ ਜਲਦੀ, ਮੈਂ ਨੀਂਦ ਆਈ, ਮੈਨੂੰ ਹੁਣ ਸਵਾ ਦਿਓ ਮੈਨੂੰ ਜਲਦੀ, ਫਿਰ 4 ਵਜੇ ਉੱਠ ਜਾਣਾ, ਫਿਰ ਹੋਮਵਰਕ ਸਕੂਲ ਦਾ ਹੋਮਵਰਕ ਕਰਨਾ, ਫਿਰ ਇਹਨੇ ਉੱਠ ਕੇ ਫਿਰ 4 ਵਜੇ ਸਕੂਲ ਚਲੇ ਜਾਣਾ, ਉੱਥੇ ਟਿਊਸ਼ਨ ਚਲੇ ਜਾਣਾ, ਫਿਰ ਵੀ ਇਹਨੇ ਪੂਰਾ ਟਾਈਮ ਇਹਦਾ ਪੂਰਾ ਐਂ ਰਹਿਟਿਆ ਹੋਇਆ, ਫਿਰ ਟਿਊਸ਼ਨ ਦਾ ਹੋਮਵਰਕ ਟਿਊਸ਼ਨ ਦਾ ਵੀ ਕਰਨਾ ਹੁੰਦਾ। ਹਾਂ, ਪੜ੍ਹਨ 'ਚ ਹੁਸ਼ਿਆਰ? ਹਾਂ, ਪੜ੍ਹਨ 'ਚ ਬਹੁਤ ਵਧੀਆ। ਕਦੀ ਐਂ ਨਹੀਂ ਕਹਿੰਦਾ ਵੀ ਮੈਂ ਸਕੂਲ ਨਹੀਂ ਜਾਣਾ, ਜਿੱਦਾਂ ਬੱਚੇ ਅਕਸਰ ਰੋਂਦੇ ਹੁੰਦੇ ਆ? ਨਹੀਂ, ਇਸ ਤਰ੍ਹਾਂ ਤਾਂ ਕਦੇ ਨਹੀਂ ਕਿਹਾ, ਵੈਸੇ ਕਦੇ ਭਾਵੇਂ ਜੇ ਨੂਰ ਛੁੱਟੀ ਕਰ ਲਵੇ ਫਿਰ ਇਹਦੀ ਰੀਸ ਨਾ ਆਖੂ ਉਹ ਨਹੀਂ ਗਈ, ਹੁਣ ਬਿਮਾਰ ਵੀ ਕਈ ਵਾਰੀ ਹੋ ਜਾਂਦੀ, ਉਹ ਵੀ ਹੋ ਜਾਂਦਾ ਇਹ ਵੀ, ਫਿਰ ਭਾਵੇਂ ਕਹੇ ਵੀ ਉਹ ਨਹੀਂ ਗਈ ਤਾਂ ਮੈਂ ਵੀ ਨਹੀਂ ਜਾਂਦਾ, ਫਿਰ ਜਿੱਦ ਕਰਨ ਲੱਗ ਜਾਂਦਾ, ਉਹਨੂੰ ਵੀ ਭੇਜੋ ਉਹਨੂੰ ਵੀ ਭੇਜੋ, ਮੈਂ ਕਿਉਂ ਜਾਵਾਂ, ਮੈਨੂੰ ਘੱਲਦੇ ਰਹਿੰਦੇ, ਉਹ ਤਾਂ ਜਾਂਦੀ ਨਹੀਂ ਸਕੂਲ। ਹਾਂ, ਇਸ ਤਰ੍ਹਾਂ ਹੀ ਆ ਬਸ, ਇੰਨਾ ਕੀ ਕਰਦਾ ਹੁੰਦਾ। ਅੱਛਾ ਰਹਿਮਤ, ਕਹਿੰਦੇ ਮੈਂ ਤੈਨੂੰ ਪਹਿਲਾਂ ਪੁੱਛਿਆ ਸੀਗਾ ਵੀ ਵੀਡੀਓ ਤੂੰ ਆਪ ਬਣਾਉਣਾ ਕਿ ਜ਼ਬਰਦਸਤੀ ਬਣਵਾਉਂਦੇ ਆ? ਆਪ ਬਣਾਉਣਾ? ਪਾਪਾ ਬਣਵਾ ਲੈਂਦੇ ਆ। ਪੱਕਾ ਕਰਦੇ ਆ? ਹਾਂਜੀ। ਦਿਲ ਨਹੀਂ ਕਰਦਾ ਤੇਰਾ? ਨਹੀਂ। ਅੱਛਾ, ਕਹਿੰਦੇ ਦਾਦੇ ਦਾ ਪੋਤਾ ਜਿਹੜਾ ਜਿਹੜਾ ਹੈਗਾ ਆਖਰੀ ਯਾਰ ਹੁੰਦਾ, ਤੇ ਪੋਤੇ ਦਾ ਦਾਦਾ ਪਹਿਲਾ, ਹੈ ਨਾ, ਤੁਹਾਡੇ ਨਾਲ ਕਿੰਨੀ ਕੁ ਯਾਰੀ ਹੈ ਜੀ? ਬਹੁਤ ਹੈ ਜੀ, ਮੈਂ ਪਿਆਰ ਬਹੁਤ ਕਰਦਾ, ਪੈਸੇ ਤਾਂ ਮੈਥੋਂ ਹੀ ਮੰਗਦਾ ਜੀ, ਪੈਸੇ ਮੈਂ ਦੇਣ ਨੂੰ ਆ, ਪਿਆਰ ਕਰਨ ਨੂੰ ਦਾਦੀ ਨਾਲ, ਸੋਹਣਾ ਦਾਦੀ ਨਾਲ, ਤੇ ਪੈਸੇ ਦਾਦੇ ਤੋਂ ਮੰਗਦਾ। ਜਦੋਂ ਪੈਸੇ ਚਾਹੀਦੇ ਹੁੰਦੇ ਉਦੋਂ ਹੀ ਦਾਦੂ ਕੋ ਜਾਣਾ ਹੁੰਦਾ? ਹਾਂਜੀ। ਉਦਾਂ ਨਹੀਂ ਹੁੰਦਾ? ਨਹੀਂ। ਦਾਦੂ ਨਾਲ ਸੋਨੇ ਨਹੀਂ ਤੁਸੀਂ? ਨਹੀਂ। ਤੇ ਫਿਰ ਲਾਲਚ ਇਹ ਦਿੰਦੇ ਹੁੰਦੇ ਕਿ ਮੈਂ ਤੁਹਾਡੇ ਨਾਲ ਸੋਊਂਗਾ ਤੇ ਮੈਨੂੰ ਪੈਸੇ ਦਿਓ? ਦਾਦੂ ਰਾਤ ਨੂੰ ਕੀ ਕਰਦੇ ਦੱਸ ਦੇ, ਦਾਦੂ ਦੇ ਦੱਸ ਦੇ, ਦੱਸ ਦੇ ਕੀ ਕਰਦੇ, ਦੱਸ ਦੇ। ਸ਼ਰਾਬ ਪੀਂਦੇ ਆ। ਤਾਂ ਨਹੀਂ ਸੋਂਦਾ? ਹਾਂਜੀ। ਅੱਛਾ, ਉੱਠਦੇ ਤਾਂ ਨਹੀਂ?
ਨਹੀਂ ਕੁੱਟਦੇ, ਪਿਆਰ ਕਰਦੇ। ਤੂੰ ਕਿਹਨੂੰ ਕਰਦਾ ਸਭ ਤੋਂ ਜ਼ਿਆਦਾ ਪਿਆਰ? ਦਾਦੀ, ਦਾਦੀ, ਮੰਮਾ ਨੂੰ ਤੇ ਤੇ ਪਾਪਾ। ਦਾਦੀ ਦਾਦੂ ਨੂੰ ਨਹੀਂ ਕਰਦੇ? ਦਾਦਾ, ਹਾਂ ਦਾਦੂ ਨੇ ਪੈਸੇ ਦੇਣੇ ਬੰਦ ਕਰ ਦੇਣੇ ਜੇ ਤੂੰ ਇੱਦਾਂ ਕਿਹਾ। ਕਰਦਾ ਤੇ ਦਾਦੂ ਪਾਸੇ ਹਟ ਜਾ, ਮੈਂ ਸੁਣਿਆ ਨੀ ਤੇ ਗੁੱਸੇ ਨਾਲ ਥੱਲੇ ਵੜ ਕੇ ਕਹਿੰਦਾ ਪਾਸੇ ਹਟ ਜਾ, ਮਾਮਾ ਵਿੱਚ ਚੜ ਕੇ ਖੜਾ। ਅੱਛਾ ਵੀ ਤੁਸੀਂ ਹੈਰਾਨ ਨੀ ਹੁੰਦੇ ਵੀ ਜਦੋਂ ਇੱਦਾਂ ਦੀਆਂ ਗੱਲਾਂ ਕਰਦੇ? ਹਾਸਾ ਨਹੀਂ ਹੁੰਦੇ ਹਜੇ, ਹੈਰਾਨ ਕਿਉਂ ਨਹੀਂ ਹੁੰਦੇ ਵੀ ਏਡੀ ਵੱਡੀ ਇਹਨੂੰ ਕਿਵੇਂ ਪਤਾ ਹੈ ਵੀ ਜਿਵੇਂ ਪੁਰਾਣੇ ਬੰਦੇ ਕਹਿੰਦੇ ਨੇ ਪਾਸੇ ਹਟ ਜਾ ਮਾਮਾ, ਮੈਨੂੰ ਕਹਿੰਦਾ ਪਾਸੇ ਹਟ ਜਾ ਮਾਮਾ ਵਿੱਚ ਚੜ ਕੇ ਖੜਾ ਹੈ। ਲੈ ਫਿਰ ਇਹਨੂੰ ਹੋਣਾ ਪਿਆ। ਹਾਂਜੀ ਵੱਡੀ ਗੱਲ ਕਹਿ ਦਿੰਦਾ ਹਾਸਾ ਤਾਂ ਬਹੁਤ ਗੱਲਾਂ ਤੇ ਇਹਦੀਆਂ ਇਹੋ ਜਿਹੀਆਂ ਹੁਣ ਯਾਦ ਵੀ ਨਹੀਂ ਨਾ ਮੌਕੇ 'ਤੇ ਆਉਂਦੀਆਂ, ਬਹੁਤ ਇਹੋ ਜਿਹੀਆਂ ਸ਼ਰਾਰਤਾਂ ਗੱਲਾਂ ਕਰਦਾ ਜਿਹੜੀਆਂ ਵੀ ਉਹ ਐਂ ਬੰਦੇ ਨੂੰ ਨਾ ਚੁੱਪ ਹੀ ਕਰਾ ਦਿੰਦੀਆਂ ਨੇ। ਜਿਵੇਂ ਕਹਿ ਰਹੀ ਸੀ ਵੀ ਮੈਂ ਤਾਂ ਐਵੇਂ ਹੀ ਹੋ। ਹਾਂ ਕਹਿੰਦੇ ਜੀ ਆਪਾਂ ਆਪਾਂ ਦੀ ਹੱਟੀ 'ਤੇ ਨਾ ਅਸੀਂ ਆਂਡੇ ਲੈਣ ਵਾਸਤੇ ਭੇਜਤਾ, ਉਹ ਕਹਿੰਦੇ ਵੀ ਜਦੋਂ ਵੀ ਦਾਦੂ ਮੈਂ ਜਾਣਾ ਨਾ ਦੁਕਾਨ 'ਤੇ ਵੈਗਰੂ ਵੈਗਰੂ ਕਰਦੇ ਰਹਿੰਦੇ ਆ, ਤੁਸੀਂ ਵੀ ਵੈਗਰੂ ਵੈਗਰੂ ਕਰਿਆ ਕਰੋ, ਆਪਣੇ ਘਰ ਬਾਅਦ ਜ਼ਿਆਦਾ ਪੈਸੇ ਆਇਆ ਕਰਨਗੇ। ਇੱਦਾਂ ਆ ਕੇ ਕਹਿੰਦਾ ਹੁੰਦਾ ਹੈਗਾ, ਕਹਿੰਦਾ ਜਦੋਂ ਸੌਣ ਲੱਗਦੇ ਉਦੋਂ ਵੀ ਵਾਹਿਗੁਰੂ ਕਰਿਆ ਕਰੋ, ਜਦੋਂ ਆਪਾਂ ਕੋਈ ਵੀ ਕੰਮ ਕਰਦੇ ਉਦੋਂ ਵੀ ਵਾਹਿਗੁਰੂ ਕਰਿਆ ਕਰੋ। ਕਹਿੰਦਾ ਕੱਲ੍ਹ ਕਹਿੰਦੇ ਸੀਗੇ ਮੈਨੂੰ, ਕਹਿੰਦਾ ਵੀ ਗੁਰਦੁਆਰੇ ਜਾਇਆ ਕਰ, ਸੈਰ ਕਰਨਾ ਜਾਇਆ ਕਰ। ਮੈਂ ਸੈਰ ਕਰਨ ਜਾਂਦਾ ਸਵੇਰੇ ਘੰਟਾ ਵੀ ਸੁੱਤੇ ਹੁੰਦੇ ਜੀ, ਕਹਿੰਦਾ ਨਹੀਂ ਗੁਰਦੁਆਰੇ ਵੀ ਜਾਇਆ ਕਰ। ਹਾਂਜੀ ਕਹਿੰਦਾ ਉਹਨਾਂ ਦਾ ਦਾਦਾ ਵੇਖੋ ਜਾ ਕੇ ਵਾਹਿਗੁਰੂ ਵਾਹਿਗੁਰੂ ਕਰਦਾ, ਜਦੋਂ ਮੈਂ ਜਾਂਦਾ ਦੁਕਾਨ 'ਤੇ ਵਾਹਿਗੁਰੂ ਵਾਹਿਗੁਰੂ ਕਰਦਾ। ਵਾਹ ਠੀਕ ਆ। ਹਾਂਜੀ ਦਿੰਦਾ ਜੀ, ਲਾਮੇ ਤਾਂ ਦੇ ਰਿਹਾ, ਹੋਰ ਕੀ ਕਰ ਰਿਹਾ ਇਹ। ਅੱਛਾ ਤੁਸੀਂ ਇੱਕ ਹੋਰ ਗੱਲ ਦੱਸਦੇ ਸੀਗੇ ਕਿ ਰੋਟੀ ਖਾਂਦੇ ਸੀਗੇ ਹੈ ਨਾ, ਕਿ ਮੰਮੀ ਇਹਦੀ ਤਾਂ ਕਹਿੰਦੇ ਸੀ ਦਾਦੀ ਲਈ ਵੀ ਛੱਡ ਦੇ। ਨਹੀਂ ਇਹ ਕਿਤੇ ਦੀ ਮੰਮੀ ਰੋਟੀ ਖਾਈ ਜਾਵੇ, ਰੋਟੀ ਖਾਂਦਾ ਖਾਂਦਾ ਅਤੇ ਉਹਨੇ ਰੋਟੀਆਂ ਤਿੰਨ ਸੀ ਅਤੇ ਇੱਕ ਰਹਿ ਗਈ, ਕਹਿੰਦਾ ਮੋਟੀਏ ਦਾਦੀ ਵਾਸਤੇ ਵੀ ਛੱਡ ਦੇ ਸਾਰੀਆਂ ਖਾ ਚੱਲੀ ਹੈ। ਇਹ ਵੀ ਗੱਲ ਇਹਨੇ ਆਖੀ ਮਾਂ ਨੂੰ, ਆਪਦੀ ਮਾਂ ਨੂੰ ਕਹਿੰਦਾ ਇਹ। ਹਾਂਜੀ ਇਹ ਵੀ ਬੋਲਦਾ ਹੁੰਦਾ ਮੰਮੀ ਨੂੰ ਮੋਟੀਏ। ਲੜਨ ਚ ਤਾਂ ਕੋਈ ਕਮੀ ਨੀ, ਫਿਰ ਕਹਿੰਦਾ ਮੈਂ ਬੈਗ ਲੈਣਾ ਸਿੱਧੂ ਉਹਦਾ ਮੂਸੇ ਵਾਲੇ ਦਾ ਹੀ ਲੈਣਾ ਹੈ, ਕੋਈ ਬੈਗ ਨੀ ਹੋਰ ਚਾਹੀਦਾ, ਦੋਨੋਂ ਅਸੀਂ ਇਹਨੂੰ ਨਾਲ ਲੈ ਕੇ ਸੋ ਪੂਰਾ ਬਾਜ਼ਾਰ ਫਿਰੇ, ਕੋਈ ਨਾ ਬੈਗ ਹੀ ਨਾ ਮਿਲਿਆ ਕਿਤੇ ਸਿੱਧੂ। ਫਿਰ ਉਹ ਉਹਦੇ ਬਕਸ ਬੱਸ ਸਾਈਡ ਦੇ ਪਿਛਲੇ ਬੈਕ ਸਾਈਡ ਹੈ ਨਾ, ਉੱਥੇ ਇੱਕ ਦੁਕਾਨ ਸੀ ਤੇ ਉੱਥੋਂ ਜਾ ਕੇ ਬੈਗ ਲਿਆਂਦਾ ਇਹਦਾ। ਫਿਰ ਉਹ ਕਹੇ ਉਹ ਕਹਿੰਦੀ ਮੈਂ ਵੀ ਲੈਣਾ ਉਹੋ ਜਿਹਾ, ਹੁਣ ਇਹਦਾ ਵੀ ਕੱਲ੍ਹ ਲਿਆਂਦਾ ਜਾ ਕੇ, ਇਹਦਾ ਸਿੱਧੂ ਮੂਸੇ ਵਾਲੇ ਦਾ ਹੀ ਬੈਗ ਲੈਣਾ, ਹੁਣ ਮੈਂ ਕੋਈ ਬੈਗ ਨਹੀਂ ਲੈਣਾ। ਥੋੜ੍ਹੇ ਹਰੇਕ ਚੀਜ਼ ਸਿੱਧੂ ਮੂਸੇ ਵਾਲੇ ਦੀ ਫੋਟੋ ਛਪੀ ਹੋਵੇ, ਹੁਣ ਤਾਂ ਉਹਦੀਆਂ ਜਿੱਪਾਂ ਖਰਾਬ ਹੋਣਗੀਆਂ, ਹੁਣ ਵਧੀਆ ਵਾਲਾ ਸਿੱਧੂ ਮੂਸੇ ਦੀ ਫੋਟੋ ਹੋਣੀ ਚਾਹੀਦੀ ਵਾਲੇ ਦਾ ਹੱਥ ਦੇ। ਹਾਂਜੀ ਹਾਂ ਕਿੱਥੇ ਬਣਾਉਣਾ ਟੈਟੂ ਸਿੱਧੂ ਦਾ? ਪਿੰਡ ਦੇ ਬਣਾਉਣਾ? ਪਿੱਛੇ ਕਿੱਥੇ ਦੇਖਿਆ? ਫੋਨ ਤੇ ਦੇਖਿਆ ਸੀਗਾ। ਚੱਲ ਜਦੋਂ ਵੱਡਾ ਹੋਊਗਾ ਬਣਾ ਲਈ, ਠੀਕ ਹੈ? ਤੇਰੀ ਹਰ ਗੱਲ 'ਚ ਸਿੱਧੂ ਹੁੰਦਾ, ਬਹੁਤ ਪਸੰਦ ਹੈ ਗਾਣੇ ਉਹਦੇ ਸੁਣਦਾ? ਹਾਂਜੀ। ਹੋਰ ਨਹੀਂ ਸੁਣਦਾ ਕੋਈ ਸਿੰਗਰ? ਨਾ। ਅੱਛਾ ਇਹ ਆਹ ਵੱਡੀ ਹੈ, ਤੁਸੀਂ ਦੱਸਦੇ ਸੀਗੇ ਕਿ ਇਹਨੂੰ ਵੀ ਕੁੱਟ ਦਿੰਦਾ? ਪੂਰਾ ਕੁੱਟ ਦਿੰਦਾ ਜੀ ਇਹਨੂੰ ਦਾ। ਕਿੰਨਾ ਵੱਡਾ? ਇਹ ਤੋਂ 3 ਸਾਲ ਵੱਡਾ। ਅੱਛਾ ਇੱਥੇ ਤੁਸੀਂ ਵੀਡੀਓ ਦੇਖੀ ਹੋਣੀ ਆ, ਮੈਂ ਇੰਸਟਾਗ੍ਰਾਮ 'ਚ ਪਾਈ ਹੋਈ ਆ, ਤੇ ਕਹਿੰਦੇ ਆ ਜਾ ਆਪਾਂ ਨੂਰ ਦੀਦੀ ਆਪਾਂ ਪਿਆਰ ਕਰੀਏ, ਪਿਆਰ ਕਰਦੇ ਕਰਦੇ ਦੋਨੇ ਲੜ ਪਏ। ਹਾਂਜੀ ਹਾਂਜੀ ਦੱਪੜੋ ਦੱਪੜੀ ਹੋ ਗਿਆ ਵਿਚਾਰੀ, ਰੋ ਪਈ। ਕਿਸ ਕਰ ਦੂਗੀ ਮਾਮਾ? ਮੈਂ ਨੂਰ ਕਹੂਗੀ ਮਾਮਾ ਮੇਰੇ ਅੱਜ ਕਿਸ ਕਰ ਦਿਓ, ਮੈਂ ਉਹਦੇ ਨੂਰ ਦੇ ਕਿਸ ਕਰ ਦਿੰਦੀ ਹਾਂ। ਕਹੂਗਾ ਉਹ ਤੇਰੀ ਲਾਡਲੀ ਹੈ ਜਾਦੀ, ਤੁਸੀਂ ਮੇਰੇ ਨਹੀਂ ਕਿਸ ਕਰ ਦੇਣਾ, ਕੋਈ ਨਹੀਂ ਮਾਮਾ ਮੈਂ ਤੁਹਾਨੂੰ ਬੁਲਾਉਣਾ ਨਹੀਂ ਹੈਗਾ ਗਾ। ਹਾਂ ਫਿਰ ਲੜ ਪੈਂਦਾ ਮੇਰੇ ਨਾਲ ਵੀ, ਰੁੱਸ ਜਾਂਦਾ ਹੈਗਾ। ਹਾਂਜੀ ਹਾਂ ਹਰੇਕ ਗੱਲ ਤੇ ਰੁੱਸ ਜਾਂਦਾ, ਕਹੂਗਾ ਤੁਸੀਂ ਨੂਰ ਨੂੰ ਜ਼ਿਆਦਾ ਪਿਆਰ ਕਰਦੇ, ਤੁਸੀਂ ਮੈਨੂੰ ਨਹੀਂ ਜ਼ਿਆਦਾ ਪਿਆਰ ਕਰਦੇ ਹੈਗੇ। ਹਿਰਖ ਕਰਦਾ ਇਹਨਾਂ? ਹਾਂਜੀ ਹਿਰਖ ਕਰਦਾ ਵੀ ਉਹਨੂੰ ਜ਼ਿਆਦਾ ਪਿਆਰ ਕਰਦੇ, ਮੈਨੂੰ ਘੱਟ ਪਿਆਰ ਕਰਦੇ ਆ। ਨਹੀਂ ਪਿਆਰ ਤਾਂ ਅਸੀਂ ਦੋਨਾਂ ਨੂੰ ਇੱਕੋ ਜਿਹਾ ਹੀ ਕਰਦੇ ਹਾਂ, ਕਿਸੇ ਨੂੰ ਘੱਟ ਵੱਧ ਨਹੀਂ ਕਰਦੇ ਹੈਗੇ ਗੇ। ਬੱਚੇ ਕਈ ਵਾਰੀ ਗੱਲਾਂ ਕੈਚ ਕਰ ਲੈਂਦੇ, ਗਾਲਾਂ ਗੁਲਾਂ ਕੱਢਦਾ? ਨਹੀਂ ਗਾਲਾਂ ਨਹੀਂ ਕੱਢਦਾ ਹੈਗਾ ਜੀ। ਮਤਲਬ ਸਾਊ ਆ? ਸਾਊ ਨਹੀਂ ਕਹਿ ਸਕਦੇ ਅਸੀਂ ਇਹਨੂੰ, ਤੇਜ਼ ਬਹੁਤ ਐਕਟਿਵ ਹੈਗਾ, ਗਾਲਾਂ ਨਹੀਂ ਕੱਢਦਾ ਹੈਗਾ, ਬਸ ਹਾਂ ਐਕਟਿਵ ਹੈਗਾ। ਹਾਂਜੀ। ਅੱਛਾ ਕਹਿੰਦੇ ਸਾਊ ਹੈ ਨੀਗਾ? ਨਹੀਂ ਸਾਊ ਨਹੀਂ ਹੈਗਾ, ਸਾਊ ਨਹੀਂ ਹੈਗਾ, ਸਾਊ ਵਾਲਾ ਤਾਂ ਰਿਕਾਰਡ ਹੀ ਤੋੜਿਆ ਪਿਆ ਰਿਕਾਰਡ, ਸਾਊ ਨਹੀਂ ਹੈਗਾ। ਅੱਛਾ ਅੰਬ ਲੈਣਾ ਹੁੰਦਾ ਨਾ, ਕਹੂਗਾ ਮੈਂ ਤਾਂ ਛੋਟਾ ਅੰਬ ਨਹੀਂ ਲੈਣਾ, ਮੈਂ ਤਾਂ ਵੱਡਾ ਅੰਬ ਲਊਂਗਾ, ਚੁਣ ਕੇ ਵੱਡਾ ਅੰਬ ਲਊਗਾ। ਹਾਂਜੀ ਇੱਦਾਂ ਕਰਦਾ ਹੈਗਾ।
ਸਾਰੀਆਂ ਗੱਲਾਂ ਦਾ ਪਤਾ ਵੀ ਆ ਛੋਟਾ ਹੈ ਜਾਂ ਇਹ ਚ ਘੱਟ ਹੈ। ਹਾਂਜੀ ਹਾਂ, ਮੈਂ ਜਿਹਦੇ ਕੋਈ ਦਹੀਂ ਦੁਹੀ ਖਾਣਾ ਹੋਊਗਾ ਕਹੂਗਾ ਨਹੀਂ ਮੈਂ ਤਾਂ ਜ਼ਿਆਦਾ ਦਹੀਂ ਲੈਣਾ, ਥੋੜ੍ਹਾ ਵਾਲਾ ਨਹੀਂ ਲੈਣਾ। ਨੂਰ ਨੂੰ ਦੇ ਦਿਓ ਬਸ ਤੁਸੀਂ, ਮੈਂ ਜ਼ਿਆਦਾ ਲੈ ਲੈਣਾ ਗਾ। ਮੈਗੀ ਬਣਾਉਣੀ ਮੰਮਾ, ਤੁਸੀਂ ਨੂਰ ਨੂੰ ਜ਼ਿਆਦਾ ਦਿੱਤੀ ਹੈ ਮੈਗੀ, ਤੁਸੀਂ ਮੈਨੂੰ ਥੋੜ੍ਹੀ ਦਿੱਤੀ। ਇਹ ਤਾਂ ਖੁੰਦਾ ਵੀ ਫਿਰ। ਹਾਂ, ਇੱਕ ਵਾਈਟ ਲੈ ਲੂਗਾ ਫਿਰ ਜਦੋਂ ਪਰਾਂ ਉਹਦਾ ਪਾਣੀ ਲੈਣ ਜਾਊਗੀ ਨਾ, ਫਿਰ ਚੁੱਪ ਚੋਰੀ ਕਰਕੇ ਨਾ ਚੁੱਪ ਕਰਕੇ ਨਾ ਇੱਕ ਚਮਚ ਕੱਢ ਕੇ ਆਪਦੇ ਵਾਲੀ 'ਚ ਪਾ ਲੈਂਦਾ ਗਾ। ਹਾਂਜੀ ਹਾਂ, ਇੱਕ ਇਵੇਂ ਦੀ ਚਲਾਕੀ ਕਰਦਾ ਤੂੰ। ਹਾਂਜੀ, ਚੋਰੀ ਖਾ ਲੈਂਦਾ ਭੈਣ ਦੀ। ਹੋਰ ਫਿਰ ਉਹ ਕਹਿੰਦੀ ਨਹੀਂ ਕੁਛ, ਲੜ ਦਿੰਦੇ ਨਾ? ਲੜਦੀ ਹੈ ਕੀ ਕਹਿੰਦੀ ਆ? ਕੁਛ ਵੀ ਨਹੀਂ ਕਹਿੰਦੀ। ਕਹਿੰਦੇ ਕੁੱਟਦਾ ਤੂੰ ਇਹਨੂੰ? ਹਾਂਜੀ। ਕਿੱਦਾਂ ਕੁੱਟਦਾ ਹੁੰਦਾ? ਬੋਲ ਉੱਚੀ ਉੱਚੀ ਬੋਲ ਦਾਦੇ ਨੂੰ। ਕਿੱਦਾਂ ਕੁੱਟਦਾ ਹੁੰਦਾ? ਮਾਰ ਕੇ ਨਹੀਂ ਕਹਿੰਦੀ ਸੀ, ਬੋਲ ਕੇ ਕਹਿੰਦੀ ਸੀਗੀ। ਬੋਲ ਕੇ ਦੱਸ, ਥੱਪੜ ਮਾਰਦਾ ਹੁੰਦਾ? ਹਾਂਜੀ, ਮਾਰ ਕੇ ਦੱਸਤਾ ਉਹਨੇ। ਅੱਛਾ, ਕਹਿੰਦੇ ਸੱਚਾਈ ਦੱਸਦੇ? ਅੱਛਾ, ਫਿਰ ਦੱਸਦੀ। ਕਦੀ ਇੱਦਾਂ ਵੀ ਹੋਇਆ ਵੀ ਛਡਾਉਣਾ ਹੀ ਪਏ ਹੁਣ ਇੰਨਾ ਲੜਦੇ? ਉਹ ਬਹੁਤ ਬਹੁਤ ਰੋਜ਼ ਛਡਾਈ ਦਾ, ਇੱਕ ਦਿਨ ਦੀ ਗੱਲ ਥੋੜ੍ਹੀ, ਰੋਜ਼ ਦੋ ਤਿੰਨ ਵਾਰੀ ਘਰ ਦਿਨ 'ਚ, ਦੋ ਤਿੰਨ ਵਾਰੀ ਦਿਨ 'ਚ ਛਡਾਈ ਦਾ। ਫਿਰ ਗੁੱਸਾ ਵੀ ਆਉਂਦਾ, ਫਿਰ ਇਹਨੂੰ ਵੀ ਕੁੱਟ ਪੈ ਜਾਂਦੀ, ਉਹਨੂੰ ਵੀ ਪੈ ਜਾਂਦੀ ਵਿਚਾਰੀ ਨੂੰ। ਹੋਰ ਬਹੁਤ ਗੁੱਸਾ ਉਹਨੂੰ ਜ਼ਿਆਦੀਆਂ ਪੈਂਦੀਆਂ ਵਿਚਾਰੀ ਨੂੰ। ਇਹਨੂੰ ਤਾਂ ਦਾਦਾ ਨਹੀਂ ਕੁਛ ਕਹਿਣ ਦਿੰਦਾ, ਇਹਨੂੰ ਨਾ ਮਾਰੋ, ਉਹਨੇ ਸ਼ਰਾਰਤ ਕੀਤੀ, ਇਹਨੇ ਨਹੀਂ ਛੇੜਿਆ ਨਾ ਉਹ ਦਾਦਾ ਇਹ। ਫਿਰ ਇਹਨੂੰ ਕਹਿੰਦਾ ਮੈਨੂੰ ਤਾਂ ਨਹੀਂ, ਮੈਂ ਨੂਰ ਨੂੰ ਵੀ ਮੈਂ ਉਹਨਾਂ ਪਿਆਰ ਕਰਦੀ, ਉਹਨੂੰ ਵੀ ਉਨਾ ਹੀ ਕਰਦੀ ਹਾਂ। ਫਿਰ ਬੱਚਿਆਂ ਦੀ ਸ਼ਰਾਰਤ ਤਾਂ ਵੇਖੀ ਹੈ ਨਾ ਕਿੰਨੇ ਕੀਤੀ ਪਹਿਲਾਂ, ਪਰ ਪਹਿਲਾਂ ਉਹ ਇਹੀ ਸ਼ਰਾਰਤ ਉਹਨੂੰ ਮਾਰ ਕੁੱਟਦਾ ਤਾਂ ਜੁੰਡੇ ਫੜ ਲੂ, ਜੇ ਸਿਰ ਉਹ ਨਾ ਸਿਰ ਨਹੀਂ ਨਹਾਉਂਦਾ ਫਿਰ ਸਿਰ ਮਸਾਂ ਨਹਾਈਦਾ ਇਹਨੂੰ, ਸਿਰ ਸੇ ਬਹੁਤ ਔਖਾ ਨਹਾਉਂਦਾ। ਜਾਂਦਾ ਨਾ ਜੇ ਨੂਰ ਜਾਂਦੀ ਹੈ ਨਾ ਬਾਥਰੂਮ ਕਰਨ ਤੇ ਬਾਹਰੋਂ ਕੁੰਡੀ ਲਾ ਦਿੰਦਾ ਗਾ। ਹਾਂਜੀ ਹਾਂ, ਜੇ ਅਸੀਂ ਕਿਚਨ ਚ ਬੜੀ ਹੋਈ ਹੈ ਸਾਨੂੰ ਕੁੰਡੀ ਲਾ ਦਿੰਦਾ ਬਾਹਰੋਂ। ਤੇ ਇੱਕ ਵਾਰੀ ਨੂਰ ਨਾ ਅਲਮਾਰੀ ਚੋਂ ਸਮਾਨ ਕੱਢ ਰਹੀ ਸੀ, ਕਹਿੰਦੀ ਮੰਮਾ ਮੈਂ ਸਮਾਨ ਲੈਣਾ ਕੁਛ ਲੈਣਾ। ਮੈਂ ਕਿਹਾ ਲੈ ਲਾ ਕੋਈ ਗੱਲ ਨੀ, ਇਹਨੇ ਅਲਮਾਰੀ ਚ ਬੰਦ ਕਰਤਾ ਇਹਨੂੰ। ਹਾਂਜੀ, ਇਹਨੂੰ ਅਲਮਾਰੀ ਚ ਬੰਦ ਕਰਤਾ ਸੀ ਇਹਨੇ, ਪਤਾ ਕਿੱਦਾਂ ਲੱਗਾ? ਇਹਨੇ ਫਿਰ ਚੀਕਾਂ ਮਾਰੀਆਂ, ਮੈਂ ਕਿਹਾ ਕਿਤੇ ਕਿਤੇ ਇਹਨੂੰ ਕਰੰਟ ਕਰੂੰਟ ਲੱਗ ਗਿਆ, ਕਿਤੇ ਭੱਜ ਕੇ ਦੇਖਿਆ ਜਦੋਂ ਇੱਥੇ ਅਲਮਾਰੀ ਦੇ ਵਿੱਚ ਇਹਨੂੰ ਬੰਦ ਕੀਤਾ ਹੋਇਆ ਇਹਨੇ। ਹਾਂਜੀ ਹਾਂ, ਵੀਰਾ ਜਦੋਂ ਇੱਦਾਂ ਦੀਆਂ ਸ਼ਰਾਰਤਾਂ ਕਰਦਾ ਫਿਰ ਕਿੱਦਾਂ ਦੱਸ ਦਿਓ ਮੰਮਾ ਨੂੰ, ਕੁੱਟ ਫਰਾਨੇ ਹੋ ਇਹਨੂੰ? ਹਾਂਜੀ ਦੱਸ ਦੇ ਨਾ ਮੰਮਾ ਨੂੰ। ਹਾਂਜੀ, ਕਹਿੰਦੇ ਤੁਹਾਨੂੰ ਵੱਧ ਪੈ ਜਾਂਦੀ ਫਿਰ? ਹਾਂਜੀ ਵੱਧ ਪੈਂਦੀ ਆ, ਵੱਧ ਪੈਂਦੀ ਆ। ਹਾਂਜੀ, ਅੱਛਾ, ਤੂੰ ਇਹਨੂੰ ਵਿਚਾਰੀ ਨੂੰ ਕਦੀ ਬਾਥਰੂਮ 'ਚ ਬੰਦ ਕਰ ਦਿੰਦਾ, ਕਦੀ ਅਲਮਾਰੀ 'ਚ ਬੰਦ, ਤਰਸ ਨਹੀਂ ਆਉਂਦਾ ਭੈਣ 'ਤੇ? ਨਹੀਂ ਆਉਂਦਾ, ਬਿਲਕੁਲ ਵੀ ਨਹੀਂ। ਕਿਉਂ ਨਹੀਂ ਆਉਂਦਾ? ਨਾਲੇ ਕਹਿੰਦਾ ਮੈਂ ਪਿਆਰ ਬਹੁਤ ਕਰਦਾ ਭੈਣ ਨੂੰ। ਕਰਦਾ? ਝੂਠ ਬੋਲਦਾ? ਬੋਲਦਾ ਪਿਆ, ਤੇਰੀ ਆਵਾਜ਼ ਨਿਕਲਦੀ ਹੁਣ। ਅੱਛਾ, ਕਹਿੰਦੇ ਇਹ ਮੁੱਕਰਦਾ ਬਹੁਤ ਆ ਗੱਲਾਂ ਤੋਂ, ਮਤਲਬ ਜੇ ਕੁਛ ਕੀਤਾ ਹੋਵੇ ਤਾਂ ਜਦੇ ਮੁੱਕਰ ਜਾਂਦਾ, ਮੈਂ ਨਹੀਂ ਕੀਤਾ, ਮੰਨਦਾ ਹੀ ਨਹੀਂ। ਹਾਂ, ਸੋ ਲੜਾਈ ਕਰਕੇ ਰਾਤ ਨੂੰ ਆਉਣਾ, ਅਸੀਂ ਤਾਂ ਰਸੋਈ 'ਚ ਹੁੰਦੇ ਅਤੇ ਬਾਹਰ ਬੱਚੇ ਸ਼ਾਮੀ ਜੇ ਖੇਡ ਲਈ ਨੇ ਅਤੇ ਕੋਈ ਲੜ ਲੁੜ ਪਾਇਆ ਤਾਂ ਦਵਾ ਦਾ ਮੇਰੇ ਕੋਲ, ਦਾਦੀ ਉਹਨੇ ਮਾਰਿਆ ਸੀ ਪਹਿਲਾਂ, ਮੈਂ ਤਾਂ ਤੁਛ ਵੀ ਨਹੀਂ ਕਿਹਾ ਦਾਦੀ, ਮੈਂ ਤਾਂ ਤੁਛ ਵੀ ਨਹੀਂ ਕਿਹਾ। ਹਾਂ, ਮੈਂ ਤਾਂ ਤੁਛ ਵੀ ਨਹੀਂ ਕਿਹਾ, ਉਹਨੇ ਮਾਰਿਆ ਪਹਿਲਾਂ। ਮੈਂ ਕਹੂੰਗੀ ਨਹੀਂ, ਤੂੰ ਹੀ ਛੇੜਿਆ ਨਾ, ਤੂੰ ਸ਼ਰਾਰਤੀ ਹੈ। ਹੁਣ ਮੈਂ ਤੇਰੇ ਪਿੱਛੇ ਲੜਾਈ ਤਾਂ ਲੈਣ ਨਹੀਂ ਲੱਗੀ ਕਿਸੇ ਨਾਲ, ਮੈਂ ਕਿਸੇ ਦੇ ਪਿੱਛੇ ਤੇਰੇ ਪਿੱਛੇ ਨਹੀਂ ਲੜ ਸਕਦੀ ਕਿਸੇ ਨਾਲ, ਇਹ ਤਾਂ ਰੋਜ਼ ਦੇ ਕੰਮ ਆ, ਬੱਚਿਆਂ ਪਿੱਛੇ ਥੋੜ੍ਹੀ ਲੜਾਂਗੇ ਆਪਾਂ ਨਾ। ਫਿਰ ਮੈਂ ਉੱਧਰ ਜਾਂਦੀ, ਉਹ ਇਹਦੀਆਂ ਸ਼ਰਾਰਤ ਕੱਢੋ, ਨਹੀਂ ਇੱਦਾਂ ਆਂਟੀ ਪਹਿਲਾਂ ਇਹਨੇ ਮਾਰਿਆ ਸੀ ਤਾਂ ਮੈਂ ਇਹਨੂੰ ਮਾਰਿਆ ਗਾ, ਅਤੇ ਆਖੋ ਨਾ ਮੈਂ ਮਾਰਿਆ ਨਹੀਂ ਪਹਿਲਾਂ, ਉਹਨੇ ਮਾਰਿਆ। ਬਿਲਕੁਲ ਨਹੀਂ ਬੋਲਣ, ਮੈਨੂੰ ਬੋਲਣ ਹੀ ਨਹੀਂ ਦਿੰਦਾ, ਫਿਰ ਮੈਂ ਚੁੱਪ ਕਰਕੇ ਆ ਜਾਂਦੀ ਘਰੇ। ਅੱਛਾ ਅੰਕਲ ਜੀ, ਕਹਿੰਦੇ ਕੋਈ ਵੀ ਚੀਜ਼ ਲਿਆ ਕੇ ਦੋ ਨਾ, ਜਦੇ ਤੋੜ ਦਿੰਦਾ ਹੈ। ਹਾਂਜੀ ਹਾਂਜੀ ਹਾਂਜੀ, ਸਾਈਕਲ ਤੋੜ ਦਿੰਦਾ, ਲੋਹਾ ਵੇਖ, ਲੋਹੇ ਨੂੰ ਨਹੀਂ ਛੱਡਦਾ, ਹੋਰ ਇਹਨੇ ਕੀ ਛੱਡਣਾ। ਹਾਂ ਹਾਂ, ਮੋਰੀ ਕਰਤੀ ਨਵੇਂ ਸਾਈਕਲ ਦੇ ਵਿੱਚ, ਉਹ ਜਿਹੜੇ ਪਹੀਏ ਜੇ ਨਾਲ ਲੱਗੇ ਇੱਧਰ ਜਦੋਂ ਲਾਹ ਕੇ ਸਿੱਟ ਦਿੱਤੇ, ਉਹ ਵੀ ਤੋੜ ਦਿੱਤੇ ਨਵੇਂ। ਹਾਂ, ਟਰੈਕਟਰ ਤੋੜ ਕੇ ਸਿੱਟਿਆ ਪਿਆ, ਜਿਹੜੀ ਚੀਜ਼ ਲੈਣੀ ਉਹੀ ਤੋੜ ਦਿੰਦਾ। ਫਿਰ ਲਿਆ ਦਿਓ। ਹਾਂਜੀ, ਫਿਰ ਮੈਨੂੰ ਕਹਿੰਦਾ ਹੋਰ ਲਿਆ ਕੇ ਦੇ, ਹੁਣ ਕਹਿੰਦਾ ਕਾਰ ਲੈਣੀ ਆ। ਮੈਂ ਮੇਰੀ ਇੰਨੀ ਪੈਨਸ਼ਨ ਨਹੀਂ ਜਿੰਨੀ ਤੈਨੂੰ ਕਾਰ ਲੈ ਦੇ। ਕਹਿੰਦੇ ਤੋੜ ਤੋੜ ਕੇ ਮੰਨਦਾ ਵੀ ਨਹੀਂ, ਮੈਂ ਤੋੜੀ ਮੰਨਦਾ ਨਹੀਂ ਗਾ, ਦੂਜੇ ਦੇ ਨਾਂ ਲੈ ਦੂ, ਕਹਿੰਦੀ ਦਾਦੀ ਤੋੜਿਆ। ਤੋੜ ਕੇ ਫਿਰ ਦੂਸਰੀ ਚੀਜ਼ ਲਈ ਤਿਆਰ ਹੋ ਜਾਂਦਾ। ਹੁਣ ਕਹਿੰਦਾ ਮੰਮੀ ਮੈਂ ਗੱਡੀ ਲੈਣੀ ਆ, ਥਾਰ ਲੈਣੀ ਆ ਬਸ। ਕਿਹੜੀ ਲੈਣੀ ਆ ਰਹਿਮਤ ਕਹਿ ਰਿਹਾ ਸੀ? ਕਿਹੜੀ ਲੈਣੀ ਗੱਡੀ? ਮਰਿੰਦਰਾ ਥਾਰ। ਮਰਿੰਦਰਾ ਥਾਰ ਚਲਾਉਣੀ ਆਉਂਦੀ ਆ? ਛੋਟੀ ਆ। ਛੋਟੀ ਲੈਣੀ ਆ, ਬੱਚਿਆਂ ਵਾਲੀ? ਅੱਛਾ, ਤੁਸੀਂ ਇੱਕ ਪਾਣੀ ਵਾਲੀ ਬੋਤਲ ਵਾਲੀ ਗੱਲ ਦੱਸਦੇ ਸੀਗੇ। ਪਾਣੀ ਵਾਲੀ ਬੱਚਿਆਂ ਦੀ ਬੋਤਲ ਸੀ ਨਾ ਸਕੂਲ ਵਾਲੀ, ਤੇ ਮੈਨੂੰ ਤਾਂ ਪਤਾ ਨਹੀਂ ਸੀ ਵੀ ਕਿਵੇਂ ਪਾਣੀ ਪੀਂਦੇ, ਸੂਟਾ ਜਿਹਾ ਮਾਰ ਕੇ ਪਾਣੀ ਪੀਂਦੇ ਆ। ਤੇ ਮੈਨਾਂ ਦਾ ਇਹ ਚੱਲਿਆ ਸੀ, ਉਹ ਡਾਂਟ ਕਲਾਸ ਚ ਲਾਇਆ ਹੋਇਆ ਇਹਨੂੰ, ਤੇ ਉੱਥੇ ਚੱਲਿਆ ਸੀ ਫਟਾਫਟ। ਮੈਂ ਕਿਹਾ ਥੋੜਾ ਮੈਨੂੰ ਦੇ ਦੇ, ਮੈਂ ਤਾਂ ਭਿੱਜੀ ਪਈ ਗਰਮੀ ਨਾਲ, ਥੋੜਾ ਮੈਨੂੰ ਪਿਆਰਾ, ਰੁਕ ਜਾ ਦਾਦੀ ਪਿਆਉਣਾ ਤੁਹਾਨੂੰ ਪਿਆਉਣਾ। ਤੇ ਮੈਂ ਕੁਰਸੀ ਤੇ ਬੈਠੀ ਸੀ ਤੇ ਮੈਨੂੰ ਢੱਕਣ ਖੋਲ੍ਹ ਕੇ, ਮੈਂ ਤਾਂ ਉਸ ਤਰ੍ਹਾਂ ਹੀ ਪੀਣ ਲੱਗੀ ਹਾਂ ਲੱਦ ਕੇ, ਮੈਂ ਜੂਠਾ ਮੇਰਾ ਨਾ ਹੀ ਪੀਵੇ ਚੰਗਾ ਹੀ ਆ। ਤੇ ਕਹਿੰਦਾ ਨਹੀਂ ਦਾਦੀ, ਇਸ ਤਰ੍ਹਾਂ ਨਹੀਂ ਪੀਣਾ, ਇਸ ਤਰ੍ਹਾਂ ਤੁਹਾਨੂੰ ਪਤਾ ਹੀ ਨਹੀਂ ਲੱਗਦਾ, ਤੁਹਾਨੂੰ ਪਤਾ ਨਹੀਂ ਲੱਗਣਾ ਤੁਹਾਨੂੰ, ਲੈ ਮੈਂ ਪਿਆਉਣਾ ਤੁਹਾਨੂੰ। ਮੇਰਾ ਚੁੰਨੀ ਥੱਲੇ ਆ ਗਈ, ਮੇਰੀ ਚਾਹ ਚੁੰਨੀ ਕਰਕੇ ਤੇ ਦਵਾ ਦਾ ਇਹਦਾ ਇਸ ਤਰ੍ਹਾਂ ਪਿਆਉਣਾ, ਸੂਟਾ ਮਾਰੋ
सुट्टा मारो हुण आया पानी आया पानी। मैं कहा हाँ हुण आए पानी हुण वधिया लगे पानी। कहिंदा तोछा है ना पानी कोसे नूं कहिंदा तोछा है ना पानी। मैं कहा हाँ तोछा ही है मैनूं तां खंघ आउंदी तूं कोसा ही चंगा मैनूं पानी। इहनूं कोसा ही दित्ता सी वी खांसी आ रही सी ना इहनूं परसों ਤੇ ਇਹਨੂੰ ਖਾਂਸੀ ਆ ਰਹੀ ਸੀ ਤੈਨੂੰ ਕੋਸਾ ਪਾਣੀ ਦਿੱਤਾ ਸੀ ਤੇ ਬੰਦਾ ਦੀ ਹੋਰ ਪੀ ਲਓ ਹੁਣ ਆਇਆ ਪਾਣੀ। ਮੈਂ ਕਿਹਾ ਹਾਂ ਹੁਣ ਆਇਆ ਹੀ ਕਹਿੰਦੇ ਇਸਣਾ ਪੀਦਾ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਸਿਆਪਾ ਥਾਨਾ ਕਿੱਦਾਂ ਕਹਿੰਦਾ ਹੁੰਦਾ ਸਿਆਪਾ ਖਾਨਾ ਬੋਲ ਸਿਆਪਾ ਥਾਨਾ। ਜਦੋਂ ਵੀ ਸਾਡੇ ਨਾਲ ਕਿਤੇ ਵੀ ਜਾਂਦਾ ਜਿਵੇਂ ਅਸੀਂ ਆਲਮਗੀਰ ਮੱਥਾ ਟੇਕਣ ਜਾਂਦੇ ਹਾਂ ਕਿਤੇ ਵੀ ਜਾਂਦੇ ਹਾਂ ਨਾ ਤੇ ਕਿਸੇ ਦੇ ਕੋਠੀ ਕੋਠੀ ਦੇਖ ਲੈਂਦਾ ਜਿਵੇਂ ਕਿਸੇ ਦਾ ਘਰ ਬਣਿਆ ਮੰਮੀ ਆਪਾਂ ਇੱਦਾਂ ਦਾ ਘਰ ਬਣਾਵਾਂਗੇ ਇੱਦਾਂ ਦਾ। ਹਾਂ ਕਹਿੰਦਾ ਜਿੱਦਾਂ ਇਹਨਾਂ ਨੇ ਬਣਾਇਆ ਨਾ ਮੈਂ ਸੇਮ ਉੱਦਾਂ ਦਾ ਬਣਾ ਕੇ ਦਊਂਗਾ ਤੇ ਕਹਿੰਦਾ ਆਪਾਂ ਫਿਰ ਲੈਂਬਰਗਿਨੀ ਲਵਾਂਗੇ। ਮੈਂ ਕਿਹਾ ਚੱਲ ਠੀਕ ਆ। ਕਹਿੰਦਾ ਮੰਮਾ ਤੁਹਾਨੂੰ ਮੈਂ ਪਿੱਛੇ ਬਿਠਾਊਂਗਾ। ਕਹਿੰਦਾ ਮੈਂ ਕਿਹਾ ਕਿਉਂ। ਕਹਿੰਦਾ ਤੁਸੀਂ ਮੋਟੇ ਹੋ ਦਾਦੀ ਨੂੰ ਅੱਗੇ ਬਿਠਾਊਂਗਾ। ਸੁਪਨੇ ਬਹੁਤ ਵੱਡੇ ਇਹਦੇ। ਤੈਨੂੰ ਗੱਡੀਆਂ ਸਾਰੀਆਂ ਦਾ ਪਤਾ ਹੈ। ਲੈਂਬਰਗਿਨੀ ਤੇ ਥਾਰ ਲੈਂਬਰਗਿਨੀ ਤੇ ਥਾਰ ਦੋ ਲੈਣੀਆਂ। ਕੋਠੀ ਕਿੱਦਾਂ ਦੀ ਪਾਉਣੀ? ਸਿੱਧੂ ਮੂਸੇ ਸਿੱਧੂ ਮੂਸੇ ਵਾਲੇ ਵਰਗੀ ਸਾਰਾ ਕੁਝ ਇੱਦਾਂ ਹੀ ਉਹਦੇ ਵਰਗਾ ਸਾਰਾ ਕੁਝ। ਅੱਛਾ ਇੱਕ ਵੀਡੀਓ ਵੀ ਦੇਖੀ ਜੇ ਤੂੰ ਕਹਿੰਦਾ ਸੀ ਮੈਨੂੰ ਸਿੱਧੂ ਕਿਹਾ ਕਰੋ ਮੈਨੂੰ ਰਹਿਮਤ ਨਾ ਕਿਹਾ ਕਰੋ। ਮੈਨੂੰ ਰਹਿਮਤ ਨਾ ਤਿਆ ਤਰੋ ਸਿੱਧੂ ਬਾਈ ਤਿਆ ਤਰੋ ਮਾੜਾ ਸਿੱਧੂ ਮੂਸੇਵਾਲਾ ਦਿਲ ਦਾ ਨਹੀਂ ਮਾੜਾ। ਅੱਛਾ ਅੱਛਾ ਕਿ ਗਾਣਾ ਵੀ ਸੁਣਾ ਦੇ ਸਾਨੂੰ ਫਿਰ ਇੱਕ ਡਾਲੇ ਰਵਾਂ ਦੂਣੀ ਦਰਵਾਜ਼ੇ ਵਿੱਚ ਬੋਲ ਜੱਤੀ ਥੜੇ ਮਚਾਉਂਦੀ ਤੇਰਾ ਜਾਣਦਾ ਤਾਂ ਤੁਸ਼ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ ਤੁਸ਼ ਤੈਨੂੰ ਆਏ ਤੇ ਪੁੱਤੇ ਫੇਮ ਦੇ ਨਾਮ ਲੈ ਤੇਰਾ ਦਿਉਣਾ ਚਾਹੁੰਦੇ ਨੇ। ਮੁਸੀਬਤਾਂ ਮਰਦਾਂ 'ਤੇ ਪੈਂਦੀ ਰਹਿੰਦੀ ਹੈ ਦੱਬੀ ਨਸ਼ਾ ਅਤੇ ਦੁਨੀ ਸਵਾਦ ਲੈਂਦੀ ਹੈ ਨਾਲ ਜਿਹੜੇ ਰਸਤੇ 'ਚ ਤੂੰ ਤੁਰਿਆ ਇੱਥੇ ਬਦਨਾਮੀ ਆਈ ਰੇਡ ਮਿਲੂ ਦੀ ਨਿੰਦਰ ਤੰਟਰੋ ਅਸੀਂ ਤਾਂ ਰੇਡ ਮਿਲੂ ਦੀ ਤੇਰੇ ਮਾਰ ਰੇਡ ਵੇਟ ਮਿਲੂ ਦੀ ਸੱਚ ਬੋਲਦਾ ਤਾਂ ਤੂੰ 295 ਜੇ ਤਰੇ ਦਾ ਤਰੱਤੀ ਪੁੱਤੇ ਹੇਠ ਮਿਲੂ ਦੀ। ਇੰਨਾ ਗਾਣਾ ਕਿੱਦਾਂ ਯਾਦ ਰੱਖਦਾ ਹੈ ਕਿੰਨਾ ਲੰਬਾ ਸੁਣਾਇਆ ਸਾਰੇ ਗਾਣੇ ਯਾਰ ਯਾਦ ਨੇ ਰਟੇ ਆ। ਅੱਛਾ ਇਹ ਕਹਿੰਦੇ ਬੋਲੀਆਂ ਬਹੁਤ ਸੋਹਣੀਆਂ ਬਣਦਾ ਹੈ ਨਾ ਸੁਣਾਊਂਗਾ ਸਾਨੂੰ ਤਾੜੀ ਮਾਰ ਕੇ ਪੂਰੀ ਪ੍ਰੋਪਰ। ਛਸ ਮੇਰੀ ਤਰ ਦੀ ਤਾਲੇ ਵਾਲ ਹੱਟ ਪਾਸੇ ਵਈ ਹੱਟ ਪਾਸੇ ਛਸ ਇਹਦੀਆਂ ਲੱਤਾਂ ਤੱਪਾ ਇੱਤਦਾਲ ਮੈਂ ਤੀ ਮਿਲ ਤੋ ਤੇਰਤਾ ਨੀ ਤੇੜੀ ਨੀ ਮੈਨੂੰ ਦੱਸ ਦੀ ਨੂੰ ਦੀ ਛੰਦ ਤੁਲ ਮੇਰੇ ਸੱਚ ਦੇ ਨਤਲੀ ਦੰਦ ਤੁੜੇ ਮੇਰੇ ਸੱਚ ਦੇ ਨਤਲੀ ਦੰਦ ਤੁੜੇ। ਇਹ ਕੌਣ ਸਿਖਾਉਂਦਾ ਬੋਲੀਆਂ? ਆਪਣੇ ਆਪ ਛੱਤ ਜਾਣਾ ਆਪਣੇ ਆਪ ਸਿਖਰੋ ਆਮਦ ਹੁੰਦੀ ਆ। ਆਪਣੇ ਆਪ ਕਿੱਦਾਂ ਸਿੱਖ ਲੈਣਾ? ਫੋਨ 'ਚ ਦੇਖ ਕੇ ਫਿਰ ਕਹਿੰਦਾ ਪਾਉਂਦਾ ਨਾ ਭੈਣ ਨੇ ਪਾਉਂਦਾ ਬੋਲੀਆਂ ਨਹੀਂ ਪਾਪਾ। ਕਹਿੰਦੇ ਮੰਮੀ ਜਦੋਂ ਕੰਮ 'ਤੇ ਹੁੰਦੇ ਆ ਆਉਂਦੇ ਹੀ ਫੋਨ ਖੋਲ ਲੈਂਦਾ ਆ। ਹਾਂਜੀ ਕੀ ਦੇਖਣਾ ਹੁੰਦਾ ਫੋਨ 'ਚ ਕੀ ਲੱਭਦਾ ਆ? ਨੈੱਟ ਨੈੱਟ ਦੇਖਣਾ ਫੋਨ 'ਚ ਕੀ ਦੇਖਦਾ ਹੁੰਦਾ? ਯੂਟਿਊਬ 'ਤੇ ਕੀ ਦੇਖਦਾ ਹੁੰਦਾ? ਕਿਹੜੀਆਂ ਵੀਡੀਓ ਦੇਖਦਾ ਹੁੰਦਾ? ਸਿੱਧੂ ਦੇ ਗਾਣੇ ਸੁਣਦਾ? ਤੁਸੀਂ ਕਹਿੰਦੇ ਵੀ ਮੰਮੀ ਤੋਂ ਆਉਂਦੇ ਫੋਨ ਲੈਂਦਾ ਤੁਹਾਡੇ ਤੋਂ ਮਾੜਾ ਮੋਟਾ ਡਰਦਾ? ਹਾਂ ਮੇਰੇ ਤੋਂ ਡਰਦਾ ਹੈ। ਮੇਰੇ ਤੋਂ ਤਾਂ ਬਹੁਤ ਡਰਦਾ, ਅੱਖਾਂ ਕੱਢ ਦੂੰ ਨਾ ਉਸੇ ਉੱਥੇ ਬਹਿ ਜਾਂਦਾ। ਹਾਂ ਦਾਦੀ ਕਿੱਦਾਂ ਅੱਖਾਂ ਕੱਢਦੀ? ਕਿੱਦਾਂ ਕਿੱਦਾਂ ਅੱਖਾਂ ਕਿੱਦਾਂ ਕੱਢਦੀ? ਪਰ ਡਰ ਜਾਂਦਾ ਨਾ ਥੱਪੜ ਪੈਂਦੇ ਕੁੱਟ ਪੈਂਦੀ ਕੁੱਟ ਕਿੰਨੀ ਕੁ ਕੁੱਟ ਪੈਂਦੀ ਆ? ਵਾਧੂ ਵਾਧੂ। ਅੱਛਾ ਕਹਿੰਦੇ ਛੁੱਟੀਆਂ ਛੁੱਟੀਆਂ ਪਈਆਂ ਹੈ ਨਾ ਤੈਨੂੰ? ਕਿੰਨੀਆਂ ਛੁੱਟੀਆਂ ਰਹਿ ਗਈਆਂ ਤੇਰੀਆਂ? ਥੋੜ੍ਹੀਆਂ ਥੋੜ੍ਹੀਆਂ ਰਹਿ ਗਈਆਂ। ਉਹ ਤੋਂ ਬਾਅਦ ਸਕੂਲੇ? ਹਾਂਜੀ ਕੰਮ ਕਰ ਲਿਆ ਸਕੂਲ ਦਾ ਤੂੰ? ਮੇਰੀ ਲੇਟ ਹੋਈ ਸੀ। ਮੇਰੀ ਲੇਟ ਹੋਈ ਸੀ ਛੁੱਟੀਆਂ। ਕੰਮ ਕਰ ਲਿਆ ਸਕੂਲ ਦਾ? ਹਾਂਜੀ। ਤੇ ਜੇ ਨਾ ਕਰਕੇ ਜਾਵਾਂ ਮੈਡਮ ਕੁੱਟਦੀ ਵੀ ਆ ਕਿ ਛੱਡ ਦਿੰਦੀ ਵੀਡੀਓ ਦੇਖ ਕੇ? ਛੱਡ ਦਿੰਦੀ ਆ। ਨਿਆਣੇ ਪੁੱਛਦੇ ਉੱਥੇ ਵੀ ਤੂੰ ਬੜਾ ਮਸ਼ਹੂਰ ਆ, ਸਾਰੇ ਲੋਕ ਤੈਨੂੰ ਦੇਖਦੇ ਆ, ਤੈਨੂੰ ਵਿਊ ਬੜੇ ਆਉਂਦੇ ਆ? ਹਾਂਜੀ ਕਹਿੰਦੇ ਹੁੰਦੇ ਆ, ਟੀਚਰਸ ਵੀ ਦੇਖਦੇ ਆ। ਅੱਛਾ ਤੁਸੀਂ ਦੱਸਦੇ ਵੀ ਕਿ ਤੁਹਾਡੇ ਨਾਲ ਨਹੀਂ ਕਿਸੇ ਨਾਲ ਲੜਦਾ, ਸਮਝਦਾਰ ਬਹੁਤ? ਹਾਂ ਲੜ ਵੀ ਪੈਂਦਾ ਮੇਰੇ ਨਾਲ ਕਈ ਵਾਰੀ ਥੋੜ੍ਹਾ ਬਹੁਤ, ਜਦੋਂ ਹੁਣ ਜਿੱਦ ਜੀ ਕਰਦੇ ਮੈਂ ਕੋਈ ਨਹੀਂ ਇਹ ਚੀਜ਼ ਲਈ ਕੋਲਡ ਡਰਿੰਕ ਨੂੰ ਬੜਾ ਪੈਂਦਾ, ਕੋਲਡ ਡਰਿੰਕ ਤਾਂ ਦਿਸ ਜੇ ਫਿਰ ਹੁਣੇ ਆ, ਹੁਣ ਵੀ ਬੋਤਲ ਉੱਪਰ ਰੱਖੀ ਹੈ ਮੈਂ। ਜਾਣਾ ਅਸੀਂ ਨਾ ਪਹਿਲਾਂ ਜਿਵੇਂ ਪਰਸੋਂ ਜੋਤੇ ਅਸੀਂ ਗਏ, ਕਹਿੰਦਾ ਮੰਮਾ ਡੋਸਾ ਖਾਣਾ, ਮੈਂ ਕਿਹਾ ਚਲੋ ਠੀਕ ਹੈ ਅਸੀਂ ਡੋਸਾ ਖਵਾ ਦਿੰਦੇ ਹਾਂ। ਪਹਿਲਾਂ ਜਾ ਕੇ ਉਦੋਂ ਫਰਿੱਜ ਦੇ ਵਿੱਚ ਕੋਈ ਚੀਜ਼ ਨਹੀਂ ਲਊਗਾ, ਪਹਿਲਾਂ ਕੋਲਡ ਡਰਿੰਕ ਹੀ ਕੱਢੇਗਾ।
ਕੋਲਡ ਡਰਿੰਕ ਪੀਣੀ ਇਹਨੇ, ਇਸ ਕਰਕੇ ਇਹਨੂੰ ਕੋਲਡ ਡਰਿੰਕ ਨਾਲ ਨਾ ਖੰਘ ਖਾਂਸੀ ਹੋ ਜਾਂਦੀ ਹੈਗੀ। ਇਹਨੂੰ ਬਹੁਤ ਰੋਕਦੇ ਆ ਵੀ ਤੂੰ ਕੋਲਡ ਡਰਿੰਕ ਨਹੀਂ ਪੀਣੀ ਗੀ, ਫਿਰ ਵੀ ਉਹ ਕੋਲਡ ਡਰਿੰਕ ਕੱਢ ਲੈਂਦਾ। ਸਭ ਤੋਂ ਪਹਿਲਾਂ ਕੋਲਡ ਡਰਿੰਕ ਰੱਖ ਲੈਂਦਾ, ਫਿਰ ਵੇਟਰ ਨੂੰ ਅਸੀਂ ਲੇਟ ਹੋਈ ਜਾਂਦੇ ਸੀ ਉੱਧਰ, ਬਾਰਿਸ਼ ਦਾ ਟਾਈਮ ਸੀ, ਮੰਮੀ ਕਹਿੰਦੇ ਵੀ ਜਲਦੀ ਆ ਜਾਓ ਘਰੇ ਵੀ ਲੇਟ ਹੋ ਰਹੇ ਹੈਗੇ। ਉਸ ਦਿਨ ਕਹਿੰਦਾ ਮੈਂ ਜਾ ਕੇ ਆਉਣਾ ਗਾ, ਹਜੇ ਤੱਕ ਇਹਨੇ ਬਣਾਇਆ ਨਹੀਂ ਡੋਸਾ, ਕਹਿੰਦਾ ਇੱਧਰ ਆ ਡੋਸਾ ਬਣਾ ਕੇ ਦੇ ਜਲਦੀ। ਹਾਂਜੀ ਹਾਂ, ਉੱਧਰ ਚੱਲ, ਅੰਦਰ ਚਲਾ ਗਏ ਦੱਸਣ ਮੈਨੂੰ ਆ ਕੇ, ਮੰਮੀ ਇਹਨੇ ਇਸ ਤਰ੍ਹਾਂ ਕੀਤਾ ਅੱਜ। ਕੋਲ ਜਾ ਕੇ ਕਹਿੰਦਾ ਮੈਂ ਜਾਣਾ ਫਿਰ, ਹਾਂ ਪੂਰੇ ਰੋਹਬ ਨਾਲ ਜਾ ਕੇ ਉਹਨੂੰ ਕਹਿੰਦਾ ਲੈ ਲਿਆਉਣਾ ਡੋਸਾ ਕਿ ਅਸੀਂ ਜਾਈਏ। ਫਿਰ ਉਹ ਆਉਂਦਾ ਨਹੀਂ ਨਹੀਂ ਬਹਿ ਜਾਓ ਤੁਸੀਂ, ਮੈਂ ਉਹਨੇ ਉਹਨੇ ਨੂੰ ਕਹਿੰਦਾ ਨਹੀਂ ਮੈਡਮ ਹੁਣੇ ਅਸੀਂ ਆਏ, ਬੈਠੋ ਤੁਸੀਂ ਬੈਠੋ। ਫਿਰ ਕਹਿੰਦਾ ਖਾ ਕੇ ਤਾਂ ਫਿਰ ਮਜ਼ਾ ਆ ਗਿਆ ਦਾਦੀ ਅੱਜ, ਮੰਮਾ ਬਹੁਤ ਹੀ ਮਜ਼ਾ ਆਇਆ ਹੈਗਾ। ਕਹਿੰਦਾ ਆਪਾਂ ਨਾ ਐਂ ਕਰਿਆ ਕਰਾਂਗੇ, ਸਾਂਬਰ ਘਰੇ ਬਣਾ ਲਿਆ ਕਰਾਂਗੇ, ਡੋਸਾ ਆਪਾਂ ਬਾਹਰੋਂ ਲਿਆ ਕਰਾਂਗੇ। ਮੈਂ ਕਿਹਾ ਠੀਕ ਆ, ਬੜੀਆਂ ਸਮਝਦਾਰ ਕਰਦਾ, ਬਹੁਤ ਸਿਆਣੀਆਂ ਗੱਲਾਂ ਕਰੂਗਾ। ਉਦੋਂ ਕਈ ਵਾਰੀ ਆਪਦੇ ਦਿਮਾਗ 'ਚ ਵੀ ਨਹੀਂ ਆਉਂਦੀ ਗੱਲ, ਹਾਂ ਵੇਖਿਆ ਨਾ ਗੱਲ ਕਿੰਨੀ ਸਿਆਣੀ ਕੀਤੀ। ਕੋਈ ਵੀ ਗੱਲ ਹੁਣ ਛੋਟੀਆਂ ਛੋਟੀਆਂ ਗੱਲਾਂ ਯਾਦ ਵੀ ਨਹੀਂ ਰਹਿੰਦੀਆਂ, ਇਹੋ ਫਿਰ ਨਾ ਦਿਲ ਜੇ ਤਾਂ ਲੱਗ ਜਾਂਦੀ ਗੱਲ, ਵੇਖੀ ਮੈਂ ਨਹੀਂ ਸੋਚਿਆ ਤਾਂ ਇਹਨੇ ਕਿੰਨਾ ਸੋਚ ਵੀ ਲਿਆ, ਵੀ ਕਿੰਨਾ ਸੋਚ ਲਿਆ ਇਹਨੇ, ਕਿੰਨੀ ਸੋਹਣੀ ਗੱਲ ਕੀਤੀ, ਦਿਲ 'ਚ ਫਿਰ ਖੁਸ਼ੀ ਬੜੀ ਆਉਂਦੀ। ਅੱਛਾ ਕਹਿੰਦੇ ਤੂੰ ਬਾਹਰ ਨਿਆਣਿਆਂ ਤੋਂ ਕੁੱਟ ਖਾਇਆ ਨਾ? ਨਹੀਂ, ਮੈਂ ਤਾਂ ਸਿੱਧੂ ਹੋਈ ਆ, ਮੈਂ ਨਹੀਂ ਡਰਦਾ, ਮੈਂ ਟੁੱਟਾਂ ਨਾ ਡੰਡਿਆਂ ਨਾਲ। ਕੁੱਟ ਗਿਆ ਨਾ, ਡਰਦਾ ਨਹੀਂ? ਨਾ, ਕਿਸੇ ਤੋਂ ਵੀ ਡਰਦਾ ਨਹੀਂ? ਘਰ ਚੋਂ ਵੀ ਨਹੀਂ ਕਿਸੇ ਤੋਂ ਡਰ ਲੱਗਦਾ? ਨਾ। ਅੱਛਾ, ਸ਼ਰਾਰਤਾਂ ਕਿੰਨਾ ਕਰਦਾ ਵੱਧ? ਨੂਰ ਦੀਦੀ ਨਾਲ। ਨੂਰ ਦੀਦੀ ਨਾਲ? ਇਹ ਵਿਚਾਰੀ ਹਰ ਵਾਰੀ ਫਸ ਜਾਂਦੀ ਹੈ ਨਾ। ਹਾਂਜੀ। ਅੱਛਾ ਰਹਿਮਤ, ਜਦੋਂ ਪਹਿਲੀ ਵੀਡੀਓ ਪਾਈ ਸੀ ਤੇ ਉਹ ਚੱਲੀ ਸੀ, ਫਿਰ ਕਿੱਦਾਂ ਦਾ ਲੱਗਿਆ ਸੀਗਾ? ਵਧੀਆ ਵਧੀਆ। ਦੇਖੇ ਸੀ ਵਿਊ? ਹਾਂਜੀ। ਕਿੰਨੇ ਵਿਊ ਆਏ ਸੀ ਪਹਿਲੀ ਵੀਡੀਓ ਨੂੰ, ਯਾਦ ਹੈ? ਬਾਰ ਬਾਰ ਦੇਖਦੇ ਸੀ, ਆਪਾਂ ਨੂੰ ਹੁੰਦਾ ਨਾ ਕਈ ਵਾਰੀ ਆਪਾਂ ਦੇਖਦੇ ਰਹੇ ਨੇ ਵੀ ਕਿੰਨੇ ਆ ਗਏ ਲੋਕੀ, ਕਿੰਨੇ ਜੁੜ ਗਏ, ਐਵੇਂ ਹੁੰਦਾ ਸੀਗਾ ਤੈਨੂੰ? ਐਕਸਾਈਟਮੈਂਟ ਹੁੰਦੀ ਸੀਗੀ? ਹਾਂਜੀ। ਅੱਛਾ, ਵੱਡਾ ਹੋ ਕੇ ਕੀ ਬਣਨਾ? ਸਿੱਧੂ ਆਏ। ਸਿੱਧੂ ਬਣਨਾ? ਗਾਣੇ ਗਾਉਣੇ? ਹਾਂਜੀ। ਅੱਛਾ, ਇਹ ਜਦੋਂ ਸੋਸ਼ਲ ਮੀਡੀਆ 'ਤੇ ਸਫ਼ਰ ਤੁਸੀਂ ਸ਼ੁਰੂ ਕਰਦੇ ਹੋ ਤਾਂ ਫਿਰ ਕਦੋਂ ਕੁ ਵਾਇਰਲ ਹੋਣਾ ਸ਼ੁਰੂ ਹੋ ਗਿਆ ਸੀ ਕੰਟੈਂਟ? ਜਦੋਂ ਦਸੰਬਰ ਨੂੰ ਜੀ। ਅੱਛਾ, ਹਾਂ ਜਿਹੜੇ ਹੋਣ ਗਿਆ ਦਸੰਬਰ ਨੂੰ। ਅੱਛਾ, ਉਦੋਂ ਤੋਂ? ਹਾਂਜੀ, ਸ਼ੁਰੂ ਹੋ ਗਿਆ। ਪਹਿਲੀ ਵੀਡੀਓ ਕਿਹੜੀ ਪਾਉਂਦੇ ਹੋ ਤੁਸੀਂ? ਪਹਿਲੀ ਵੀਡੀਓ ਤਾਰੋ ਵਾਲੀ ਆ। ਹਾਂਜੀ, ਉਹ ਚੱਲੀ, ਇੱਕ ਤਾਰੋ ਵਾਲੀ ਅਤੇ ਇੱਕ ਇੱਕ ਪਤਾ ਨਹੀਂ ਇਹਦੇ 'ਚ ਹੈਗੀ ਆ, ਹੈ ਤਾਂ ਮੈਂ ਉਹ ਵੱਜੀ ਗਿਆ, ਵੱਜੀ ਗਿਆ ਮੋਬਾਈਲ, ਟੂੰ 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 ਕਰੇ ਚ ਜਾਂਦੇ ਮੋਬਾਈਲ। ਆਹੋ, ਪਹਿਲੀ ਮੈਂ ਹਰ ਰਿੰਕੂ ਭੱਜ ਕੇ ਮੋਬਾਈਲ ਨੂੰ ਕੀ ਹੋ ਗਿਆ ਰਿੰਕੂ, ਮੈਂ ਕਿਹਾ ਜਲਦੀ ਆ, ਅਦਰ ਮੋਬਾਈਲ ਨੂੰ ਬੋਲੀ ਜਾਂਦਾ ਬੋਲੀ ਜਾਂਦਾ, ਮੈਂ ਕਿਹਾ ਚੁੱਕਦਾ ਨਹੀਂ ਜਾਂ ਕੀ ਆ? ਕਹਿੰਦਾ ਨਹੀਂ ਮੰਮੀ ਇਹਦੀ ਵੀਡੀਓ ਆ ਰਹੀ ਹੈ ਨਾ, ਦੇਖ ਕਿੰਨੇ ਮੈਨੂੰ ਉਹ ਮੇਰੇ ਨਾਲ ਅਟੈਚ ਹੋ ਰਹੇ ਨੇ ਸਾਰੇ, ਅਤੇ ਮੈਂ ਥੋੜ੍ਹੀ ਪੜ੍ਹੀ ਲਿਖੀ ਨਾ ਜ਼ਿਆਦਾ, ਥੋੜ੍ਹਾ ਤਾਂ ਕਰਕੇ ਹਾਂ ਕਿੰਨੇ ਲਾਈਕ ਆ ਰਹੇ ਨੇ ਮੈਨੂੰ। ਰੀਚ ਹੋ ਗਈ ਪਾਪਾ ਮੇਰੀ, ਕਿੰਨੀ ਰੀਚ ਹੋ ਗਈ ਕੋਠੇ ਜਿੰਨੀ? ਹਾਂਜੀ ਹਾਂ, ਦੱਸਦਾ ਪੁੱਛੂਗਾ ਵੀ ਮੇਰੀ ਕਿੰਨੀ ਰੀਚ ਹੋ ਗਈ ਕੋਠੇ ਜਿੰਨੀ ਰੀਚ ਹੋ ਗਈ, ਹੁਣ ਮੈਂ ਕੋਠਾ ਤੋੜ ਦੇਣਾ ਮੰਮਾ ਪਾਪਾ ਮੈਂ ਕੋਠਾ ਤੋੜ ਦੇਣਾ ਗਾ, ਇੱਦਾਂ ਬੋਲਦਾ ਹੈਗਾ। ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡਾ ਵੀ ਬੱਚਾ ਇੱਦਾਂ ਬੋਲਦਾ ਨਾ, ਬੜਾ ਬੜਾ ਸਕੂਨ ਜਿਹਾ ਮਿਲਦਾ ਮਨ ਨੂੰ। ਮੈਂ ਕਿਤੇ ਵੱਡਾ ਹੋ ਕੇ ਸਾਡਾ ਬੇਟਾ ਵੀ ਕੁਛ ਬਣੇਗਾ। ਕਹਿੰਦਾ ਮੰਮਾ ਮੈਂ ਉਹ ਸਟਾਰ ਬਣਨਾ, ਮੈਂ ਕੋਈ ਗੱਲ ਨਹੀਂ ਬੇਟਾ ਤੁਸੀਂ ਮਿਹਨਤ ਕਰਿਆ ਕਰੋ ਸਟਾਰ ਬਣ ਜੂਗੇ। ਹਾਂ ਵੀ ਮੋਜ ਮਨ ਦੇ ਵਿੱਚ ਨਾ ਜਦੋਂ ਇੱਦਾਂ ਦੀਆਂ ਗੱਲਾਂ ਕਰਦਾ ਬਹੁਤ ਹੀ ਉਮੀਦ ਜੀ ਆਉਂਦੀ ਆ ਮਨ ਦੇ ਵਿੱਚ, ਇਹ ਨਿੱਕੀ ਨਿੱਕੀ ਵੀ ਮਤਲਬ ਤੋਤਲੀ ਜੀ ਜਵਾਨ ਨਾਲ ਜਦੋਂ ਗੱਲਾਂ ਕਰਦਾ ਹੈਗਾ ਦਿਲ ਨੂੰ ਸਕੂਨ ਮਿਲਦਾ ਹੈਗਾ। ਮੈਨੂੰ ਐਂ ਹੁੰਦਾ ਵੀ ਮੈਨੂੰ ਹੋਰ ਗੱਲਾਂ ਸੁਣਾਈ ਜਾਵੇ। ਹਾਂਜੀ, ਅਸੀਂ ਸੁਣਦੇ ਦਿਲਾਂ ਦਾ ਹੋਰ ਵੀਡੀਓ ਸੁਣੀ ਜਾਈਏ, ਹੈ ਨਾ? ਲੋਕ ਆਉਂਦੇ ਫਿਰ ਘਰੇ ਮਿਲਣ ਇਹਨੂੰ? ਹਾਂਜੀ ਹਾਂ, ਇੱਕ ਵਾਰੀ ਸ਼ਿਮਲਾਪੁਰੀ ਤੋਂ ਆਏ ਸੀਗੇ, ਕਈ ਲੋਕ ਜਿਵੇਂ ਗਲੀ ਦੇ ਵਿੱਚ ਦੀ ਲੰਘਦੇ ਟੱਪਦੇ ਨੇ ਜਾਂਦੇ ਵੀ ਆਪਣੇ ਪਿੰਡ ਦੇ ਨੇਗੇ, ਵੀ ਬਹੁਤ ਲੋਕ ਟੱਪਦੇ ਵੀ ਇਹਨੂੰ ਮਿਲਣ ਆਉਂਦੇ ਨੇ, ਹੈਲੋ ਹਾਏ ਕਰਦੇ ਨੇਗੇ, ਫਿਰ ਇਹਦੇ ਨਾਲ ਫੋਟੋਆਂ ਖਿਚਾਉਂਦੇ ਨੇ। ਜਦੋਂ ਵੀ ਅਸੀਂ ਕਿਤੇ ਵੀ ਸ਼ੋਪ 'ਤੇ ਜਾਈਦਾ ਮਤਲਬ ਕਿ ਸ਼ੂਜ਼ ਲੈਣ ਜਾਂ ਕੋਈ ਚੱਪਲ ਚੁੱਪਲ ਪਾਉਣ, ਉੱਥੇ ਕੋਈ ਫੈਨ ਆ ਜਾਂਦਾ ਫਿਰ ਇਹਦੇ ਨਾਲ ਫੋਟੋ ਕਰਾਉਂਦੇ ਨੇਗੇ। ਹਾਂ, ਹੁਣ ਅਸੀਂ ਥੋੜ੍ਹੇ ਦਿਨ ਹੋ ਗਏ ਗੋਲਡਨ ਟੈਂਪਲ ਗਏ ਨੇ, ਉੱਥੇ ਬਹੁਤ ਜਾਣੇ ਇਹਦੇ ਫੈਨ ਮਿਲੇ ਨੇਗੇ, ਉਹਨਾਂ ਨੇ ਬਹੁਤ ਫੋਟੋਆਂ ਕਰਾਈਆਂ ਗਈਆਂ ਇਹਦੇ ਨਾਲ। ਹਾਂਜੀ ਹਾਂ, ਬਹੁਤ ਖੁਸ਼ੀ ਮਿਲਦੀ ਹੈ ਜਦੋਂ ਇਹਦੇ ਨਾਲ ਵੀ ਮਤਲਬ ਕੋਈ ਵੀ ਇਹਦਾ ਫੈਨ ਮਿਲਦਾ ਨਾ ਇਹਨੂੰ, ਇਹਦਾ ਮਤਲਬ ਕਿ ਵੀ ਮਸ ਆ ਕੇ ਦੱਸਦਾ ਫਿਰ ਕਹੂੰਗਾ ਮੰਮਾ ਅੱਜ ਮੈਨੂੰ ਇੰਨੇ ਫੈਨ ਮਿਲੇ ਸੀ ਨਾ, ਮੈਂ ਫਿਰ ਕਹੂੰਗੀ ਹਾਂ ਇੰਨੇ ਫੈਨ ਸੀਗੇ। ਮੈਂ ਕਿਹਾ ਤੂੰ ਹੋਰ ਮਿਹਨਤ ਕਰਿਆ ਕਰ, ਤੇਰੇ ਹੋਰ ਵੀ ਜ਼ਿਆਦਾ ਫੈਨ ਹੋਣਗੇ, ਤੂੰ ਵੱਡਾ ਹੋ ਕੇ ਹੋਰ ਵੀ ਵੱਡਾ ਵੱਡਾ ਬਣੇਗਾ, ਸਟਾਰ ਬਣੇਗਾ। ਕਹਿੰਦਾ ਹਾਂ ਮੰਮੀ ਮੈਂ ਬਹੁਤ ਹੀ ਵੱਡਾ ਬਣੂੰਗਾ, ਕਹਿੰਦਾ ਮੈਂ ਸਿੱਧੂ ਮੂਸੇ ਵਾਂਗੂ ਟਰੈਕਟਰ ਲਿਆ ਕੇ ਖਿਲਾਰੂੰਗਾ, ਅਤੇ ਨਾਲੇ ਮੈਂ ਸਿੱਧੂ ਮੂਸੇ ਵਾਲੇ ਵਾਂਗੂ ਟੀ ਸ਼ਰਟ ਪਾ ਕੇ ਹਰ ਦਮ ਰੱਖਿਆ ਕਰੂੰਗਾ, ਨਾਲੇ ਉਹਦੇ ਮੈਂ ਮੰਮੀ ਪਾਪਾ ਨੂੰ ਮਿਲ ਕੇ ਆਉਣਾ ਹੁਣ, ਅਤੇ ਨਾਲੇ ਵੀ ਮਤਲਬ ਵੀ ਉਹਦੇ ਨਾਲ ਮੈਂ ਗੱਲਾਂ ਬਾਤਾਂ ਕਰਕੇ ਆਉਣੀ ਆ ਸਿੱਧੂ ਮੂਸੇ ਵਾਲੇ ਨਾਲ। ਹਾਂਜੀ
ਨਾਲੇ ਉਹਨਾਂ ਨੂੰ ਚੁੱਪ ਕਰਾ ਕੇ ਆਉਂਗਾ, ਉਹਨਾਂ ਨੂੰ ਰੋਂਦੇ ਨੇ ਨਾ, ਮੈਂ ਕਹੂੰਗਾ ਮੰਮਾ ਨਹੀਂ ਤੁਹਾਡਾ ਸਿੱਧੂ ਬਾਈ ਹੈਗਾ, ਛੋਟਾ ਸਿੱਧੂ ਬਾਈ ਹੈਗਾ ਗਾ, ਉਹ ਮਰਿਆ ਨਹੀਂ ਹੈਗਾ, ਜਿੰਦਾ ਹੈਗਾ, ਉਹ ਮੇਰੇ ਦਿਲ ਦੇ ਵਿੱਚ ਆ। ਹਾਂਜੀ ਏਦਾਂ ਗੱਲਾਂ ਕਰਦਾ ਹੈਗਾ। ਹਾਂਜੀ ਹਾਂ, ਐਡੀਆਂ ਸਮਝਦਾਰ ਵਾਲੀਆਂ ਗੱਲਾਂ ਕਰਦਾ ਹੈਗਾ। ਅੰਕਲ ਜੀ ਤੁਹਾਨੂੰ ਵਧੀਆ ਲੱਗਦਾ ਫਿਰ ਇੰਨੇ ਲੋਕ ਇਹਨੂੰ ਪਸੰਦ ਕਰਦੇ ਨੇ ਹਨਾ ਮਿਲਣ ਦੇ? ਬਹੁਤ ਵਧੀਆ ਲੱਗਦਾ ਜੀ ਮੈਨੂੰ। ਬਾਜ਼ਾਰ ਗਿਆ ਡੁਗਰੀ, ਮੈਂ ਉੱਥੇ ਗਿਆ ਅਤੇ ਮੈਂ ਉੱਥੇ ਆਪਣਾ ਟੇਲਰ ਮੈਟ ਦੇ ਅੰਦਰ ਵੜ ਗਿਆ, ਕੱਪੜੇ ਸਿਉਣੇ ਦੇਣੇ ਸੀ, ਇਹਨੇ ਮੋਟਰਸਾਈਕਲ ਦੇ ਖਿਲਾਤਾ ਉੱਥੇ, ਮੈਂ ਉੱਥੇ ਗੱਲਾਂ ਕਰਨ ਲੱਗਾ ਉਹਦੇ ਨਾਲ, ਸਾਇਜ਼ ਸੂਜ਼ ਉਹਨੇ ਮੇਰਾ ਲਿਆ, ਤਾਂ ਥੋੜ੍ਹੀ ਦੇਰ ਵੇਖਿਆ ਅਤੇ 5-7 ਜਣੇ ਦੀ ਚਾਰ ਸਵੇਰੇ ਘੁੰਮੇ ਜਾਣ, ਫੋਟੋਆਂ ਖਿੱਚੀ ਜਾਣ, ਤਾਂ ਮੈਂ ਆਖਿਆ ਕੀ ਗੱਲ ਹੈ ਕਿਤੇ ਇਹਨੂੰ ਚੱਕ ਕੇ ਨਾ ਲੈ ਜਾਣ ਹੈ। ਤੂੰ ਕਹਿੰਦੇ ਨਹੀਂ ਨਹੀਂ ਅੰਕਲ ਜੀ, ਅਸੀਂ ਤਾਂ ਉਹ ਹੀ ਆ ਨਾ ਮੁੰਡਾ ਜਿਹੜਾ ਇੰਸਟਾਗ੍ਰਾਮ 'ਤੇ ਆਉਂਦਾ। ਮੈਂ ਹਾਂ ਹਾਂ ਬੇਟਾ ਉਹੀ ਆ, ਫਿਰ ਉਹ ਫੋਟੋ ਕਰਾ ਕੇ ਇੱਦੇ ਦੇ ਨਾਲ ਉਹ ਫਿਰ ਚਲੇ ਗਏ। ਅੱਛਾ, ਪਰ ਡਰ ਨਹੀਂ ਲੱਗਦਾ ਜਦੋਂ ਇੰਨੇ ਲੋਕ ਇਕੱਠੇ ਨੇ, ਫਿਰ ਡਰ ਨਹੀਂ ਲੱਗਦਾ ਵੀ ਚੁੱਕ ਚੁੱਕ ਕੇ ਨਾ ਲੈ ਜਾਣਗੇ ਹੈ? ਨਹੀਂ ਨਹੀਂ ਲੱਗਦਾ, ਕਿਸੇ ਤੋਂ ਲੱਗਦਾ? ਜਦੋਂ ਕੋਈ ਆਉਂਦਾ ਫੋਟੋ ਕਰਾਉਣ ਨੂੰ ਫਿਰ ਕਰਾ ਲੈਣਾ ਉਹਨਾਂ? ਹਾਂਜੀ, ਫੋਨ ਨਾਲ ਬਾਹਲਾ ਪਿਆਰ ਲੱਗਦਾ, ਫੋਨ 'ਚ ਹੀ ਲੱਗਾ, ਫੋਨ ਲੈਣਾ ਸੀ ਤੇਰਾ, ਜਾਣਾ ਸਾਡੇ ਨਾਲ ਤੂੰ? ਅੱਛਾ, ਤੁਸੀਂ ਕਹਿੰਦੇ ਵੀ ਸੋਸ਼ਲ ਮੀਡੀਆ 'ਤੇ ਕੁਝ ਕੁ ਹੁੰਦਾ ਹੈ ਨਾ ਵੀ, ਜਿੱਦਾਂ ਜਿੱਥੇ ਪੋਜ਼ਿਟਿਵਿਟੀ ਉੱਥੇ ਨੈਗੇਟਿਵਿਟੀ ਵੀ ਹੈਗੀ ਆ, ਅਤੇ ਲੋਕ ਬੈਡ ਕਮੈਂਟ ਵੀ ਕਰਦੇ ਆ, ਕੀ ਕਹਿੰਦੇ ਆ? ਇਹੀ ਆਪਣੇ ਬੱਚੇ ਨੂੰ ਕੋਈ ਚੱਜ ਦੀ ਗੱਲ ਸੁਣਾਓ, ਇੱਦਾਂ ਕਰਕੇ ਦੇਸ਼ ਭਗਤ ਬਾਰੇ ਦੱਸੋ ਇਹਨੂੰ, ਗੁਰੂ ਨਾਨਕ 10 ਗੁਰੂਆਂ ਦੇ ਨਾਮ ਦੱਸੋ, ਇੱਦਾਂ ਕਰਕੇ ਫਿਰ ਮੈਂ ਵੀ 4 ਗੁਰੂਆਂ ਦੇ ਨਾਮ, 5 ਪਿਆਰਾਂ ਦੇ ਨਾਮ ਇਹਨੂੰ ਆਉਂਦੇ ਆ। ਦੇਖੀ ਸੀ ਵੀਡੀਓ, ਸੁਣਾਓਗੇ? ਏਤਮ ਤਾਰ ਸ਼ਤ ਨਾਮ ਤਰਤਾ ਪੁਰਤ ਨਿਰਭਉ ਨਿਰਪਾਤਾਲ ਮੂਰਤ ਅਜੂਨੀ ਸ਼ਾਵਨ ਜਪ ਆਸਤ ਜੁਦਾਸਤ ਹੈਪੀ ਸਤ ਨਾਨਕ ਜੋਤੀ ਪੀਸਤ ਬੋਲੇ ਸੋਨਿਆਲ ਸਤਿ ਸ੍ਰੀ ਅਕਾਲ। ਅੰਕਲ ਜੀ ਜਿੱਦਾਂ ਨੈਗੇਟਿਵ ਕਮੈਂਟ ਕਰਦੇ ਆ ਨਾ, ਬੋਲਦੇ ਆ ਨੇ ਬੱਚੇ ਨੂੰ ਚੱਜ ਦੀ ਚੀਜ਼ ਸੁਣਾਓ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਵੇਂ ਜੀ? ਜਿੱਦਾਂ ਬੱਚੇ ਨੂੰ ਬੋਲਦੇ ਆ ਨਾ, ਨੈਗੇਟਿਵ ਕਮੈਂਟ ਆਉਂਦੇ ਆ ਹੈ ਨਾ, ਵੀ ਬੱਚੇ ਨੂੰ ਤੁਸੀਂ ਚੱਜ ਦੀ ਚੀਜ਼ ਸਿਖਾਓ, ਸੋਸ਼ਲ ਮੀਡੀਆ 'ਤੇ ਲਾਇਆ, ਵੀਡੀਓ ਬਣਾਉਂਦਾ ਹੈ ਨਾ, ਫਿਰ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਬੱਚਾ ਹੈ ਜੀ, ਇਹ ਮੇਰਾ ਪੁੱਤਰ ਹੈ, ਇਹਦਾ ਨਾਂ ਰਹਿਮਤ ਸਿੰਘ ਹੈ ਜੀ, ਇਹ ਬਹੁਤ ਚੰਗੇ ਕੰਮ ਕਰਦਾ ਹੈ, ਇਹ ਪੜ੍ਹਾਈ 'ਚ ਵੀ ਫਸਟ ਆਉਂਦਾ ਜੀ, ਅਤੇ ਇਹ ਜਿਹੜੇ ਕੰਮ ਇਹ ਕਰ ਰਿਹਾ ਇਹਨਾਂ 'ਚ ਵੀ ਫਸਟ ਆ ਰਿਹਾ ਜੀ, ਅਤੇ ਇਹਨੂੰ ਲੋਕ ਕੋਈ ਲੋਕ ਗਾਲਾਂ ਵੀ ਕੱਢਦੇ ਨੇ ਵਿੱਚ, ਇਹ ਮਾੜੀ ਗੱਲ ਆ, ਨਹੀਂ ਕੱਢਣੀ ਚਾਹੀਦੀ, ਇਹ ਬੱਚਾ ਹੈ 5 ਸਾਲ ਦਾ, ਇਹਨੂੰ ਅਜੇ ਕੋਈ ਪਤਾ ਨਹੀਂ ਗਾ ਹੈ ਜੀ। ਦੂਸਰੀ ਗੱਲ ਇਹ ਹੈ ਕਿ ਇਹਨੂੰ ਮੀਡੀਆ ਵਾਲੇ ਆ ਚੁੱਕੇ ਨੇ 4-5, ਅਤੇ ਮਤਲਬ ਇਹਨੂੰ ਬਹੁਤ ਚੰਗਾ ਸਮਝਦੇ ਨੇ, ਅਤੇ ਇਹ ਵੀ ਅੱਗੋਂ ਉਹਨਾਂ ਨੂੰ ਜਵਾਬ ਦਿੰਦਾ, ਜੋ ਸਵਾਲ ਜਵਾਬ ਪੁੱਛਦੇ ਨੇ ਉਹਨਾਂ ਨੂੰ ਜਵਾਬ ਦਿੰਦਾ ਰਹਿੰਦਾ ਹੈ। ਜਦੋਂ ਆਂਟੀ ਜੀ ਨੈਗੇਟਿਵ ਕਮੈਂਟ ਆਉਂਦੇ ਨੇ, ਫਿਰ ਤੁਸੀਂ ਕਿੱਦਾਂ ਸੋਚਦੇ ਹੋ, ਕਿੱਦਾਂ ਲੈਂਦੇ ਹੋ ਉਸ ਚੀਜ਼ ਨੂੰ? ਅਸੀਂ ਲੈਂਦੇ ਹਾਂ ਵੀ ਚਲੋ ਇਹ ਤਾਂ ਵੇਖ ਬੇਟਾ, ਜੇ ਬੱਚਾ ਹੈਗਾ, ਛੋਟਾ ਜਿਹਾ ਬੱਚਾ, ਇਹਨੂੰ ਕੋਈ ਸਮਝ ਨਹੀਂ, ਕੁਛ ਨਹੀਂ ਜਾਣਦਾ, ਇਹਨੇ ਜੋ ਮਨ 'ਚ ਆਈ ਉਹੀ ਗੱਲ ਕਰਨੀ ਆ, ਉਹ ਪੜ੍ਹਨ 'ਚ ਵੀ ਵਧੀਆ ਤੇਜ਼ ਆ, ਜੇ ਟਿਊਸ਼ਨ ਭੇਜੀ ਦਾ ਤਾਂ ਜਾਂਦਾ, ਜੇ ਕੋਈ ਘਰ ਦਾ ਕੰਮ ਤਾਂ ਇਹ ਵਧੀਆ ਕਰ ਲੈਂਦਾ, ਇਹੋ ਜਿਹੀ ਗੱਲ ਨਹੀਂ ਕਿ ਕੋਈ ਨਿੱਕੇ ਨਿੱਕੇ ਕੰਮ ਜੇ ਬੱਚਿਆਂ ਤੋਂ ਲੈ ਬਟਾ ਲੈ ਕੇ ਰੱਖ ਕੇ ਆਈ ਉਹ ਲੈ ਕੇ ਆਈ, ਜੇ ਕਹਿਣਾ ਵੀ ਪੂਰਾ ਮੰਨਦਾ, ਪੂਰੀ ਗੱਲ ਵੀ ਸਿਆਣੀ ਕਰਦਾ, ਜੇ ਲੋਕਾਂ ਨੂੰ ਕੋਈ ਹੈ ਆ ਤਾਂ ਉਹਦੇ 'ਚ ਕੋਈ ਉਹਨਾਂ ਦੀ ਸੋਚ ਆ, ਸਾਡੀ ਵਧੀਆ ਸੋਚ, ਉਹਨਾਂ ਦੀ ਜਿਹੋ ਮਰਜ਼ੀ ਸੋਚ ਹੋਵੇ, ਉਹ ਆਪਣਾ ਅਲੱਗ ਨਜ਼ਰੀਆ ਹੈ ਨਾ ਸੋਚਣ ਦਾ, ਅਤੇ ਬੱਚਾ ਕੋਈ ਗਲਤ ਕੰਮ ਨਹੀਂ ਕਰਦਾ, ਨਾ ਅਸੀਂ ਗਲਤ ਕਦੇ ਕੋਈ ਚੀਜ਼ ਸਿਖਾਈ ਆ, ਨਾ ਗਲਤ। ਵਾਹਿਗੁਰੂ ਕਹਿੰਦੇ ਨੇ, ਗੁਰਦੁਆਰੇ ਵੀ ਜਾਂਦਾ, ਪਟਕਾ ਬੰਨਦਾ, ਸਿੱਖੀ ਨਾਲ ਸੰਬੰਧ ਆ ਸਾਡਾ, ਕੋਈ ਅਸੀਂ ਮਾੜੀ ਗੱਲ ਨਹੀਂ ਸਿਖਾਉਂਦੇ, ਕੋਈ ਚੰਗੀਆਂ ਗੱਲਾਂ ਸਿਖਾਉਂਦੇ, ਜੇ ਲੋਕਾਂ ਨੂੰ ਕੁਛ ਹੈ ਤਾਂ ਉਹਨਾਂ ਦੀ ਸੋਚ ਆ, ਹੈ ਨਾ। ਹਾਂ, ਅੱਛਾ, ਬੁਰਾ ਲੱਗਦਾ ਫਿਰ ਜਦੋਂ ਬੋਲਦੇ ਉੱਦਾਂ? ਕਈ ਵਾਰੀ ਮਤਲਬ ਕਿ ਫੀਲ ਹੋਣ ਲੱਗ ਜਾਂਦਾ ਵੀ ਸਾਡੇ ਬੱਚੇ ਨੂੰ ਇੱਦਾਂ ਬੋਲਦੇ ਨੇ, ਕਿ ਕਈ ਵਾਰੀ ਫਿਰ ਥੋੜ੍ਹਾ ਚਿਰ ਫੀਲ ਹੁੰਦਾ, ਬਾਅਦ ਵਿੱਚ ਫਿਰ ਉਵੇਂ ਦੇ ਮਨ ਹੋ ਜਾਂਦਾ, ਮੈਂ ਕੋਈ ਗੱਲ ਨਹੀਂ ਕਹਿ ਲੈਣ ਦਿਓ, ਕੋਈ ਗੱਲ ਨਹੀਂ, ਹਜੇ ਛੋਟਾ ਸਾਡਾ ਬੱਚਾ, ਕੋਈ ਗੱਲ ਨਹੀਂ ਕਹਿ ਲੈਣ ਦਿਓ। ਫਿਰ ਮਤਲਬ ਕਿ ਮੈਂ ਵੀ ਐਡਾ ਵੱਡਾ ਸਿੱਧੂ ਮੂਸੇਵਾਲੇ ਬਾਈ ਨੂੰ ਵੀ ਇੰਨਾ ਕੁਛ ਬੋਲਦੇ ਸੀ ਵਿਚਾਰੇ ਨੂੰ, ਵੀ ਉਹਨੂੰ ਉਹਦੀ ਮਾਂ ਦਾ ਵੀ ਇਕੱਲਾ ਇਕੱਲਾ ਪੁੱਤ ਮਾਰਿਆ ਗਿਆ, ਮੈਨੂੰ ਨਾ ਕਈ ਵਾਰ ਇੱਦਾਂ ਦੀ ਨਾ, ਮੈਂ ਇਹਦੇ ਪਾਪਾ ਨੂੰ ਕਹੂੰਗੀ ਤੁਸੀਂ ਵੀਡੀਓ ਨਾ ਬਣਾਇਆ ਕਰੋ, ਮੈਨੂੰ ਚੰਗਾ ਨਹੀਂ ਲੱਗਦਾ ਹੈਗਾ ਗਾ। ਮੈਂ ਕਿਹਾ ਵੀ ਐਡਾ ਪੁੱਤ ਮਾਂ ਦਾ ਵੀ ਖੋਲ ਲਿਆ, ਮੈਨੂੰ ਵੀ ਅਜੀਬ ਜਿਹੀ ਫੀਲਿੰਗ ਆਉਂਦੀ ਅੰਦਰੋਂ, ਮੈਨੂੰ ਨਾ ਡਰ ਜਿਹਾ ਲੱਗਦਾ ਗਾ, ਵੀ ਮਤਲਬ ਲੋਕ ਅੱਜ ਕੱਲ੍ਹ ਦੇਖ ਕੇ ਕਿਸੇ ਨੂੰ ਰਾਜ਼ੀ ਨਹੀਂ ਹੈਗੇ ਗੇ, ਕੋਈ ਵੀ ਮਤਲਬ ਕਈ ਵਾਰ ਰਹਿਮਤ ਦੇ ਗਲਤ ਕਮੈਂਟ ਪਾ ਦਿੰਦੇ ਨੇਗੇ, ਕਦੇ ਕੁਛ ਕਹਿੰਦੇ ਨੇ, ਕਦੀ ਕੁਛ ਕਹਿੰਦੇ ਨੇ, ਅਸੀਂ ਚੁੱਪ ਕਰਕੇ ਕੁਛ ਨਹੀਂ ਬੋਲਦੇ ਹੈਗੇ ਕਿ ਚੁੱਪ ਕਰਕੇ ਮਾੜਾ ਜਿਹਾ ਫੀਲ ਹੁੰਦਾ, ਕੋਈ ਗੱਲ ਨਹੀਂ ਬੋਲ ਲੈਣ ਦਿਓ, ਕੋਈ ਗੱਲ ਨਹੀਂ। ਫਿਰ ਅਸੀਂ ਕਦੀ ਉਹਨਾਂ ਨੂੰ ਮਾੜਾ ਜਵਾਬ ਨਹੀਂ ਦਿੱਤਾ ਹੈਗਾ, ਅਸੀਂ ਕਹਿ ਦਿੰਦੇ ਕੋਈ ਗੱਲ ਨਹੀਂ ਜੀ, ਅਸੀਂ ਵਧੀਆ ਕਰਾਂਗੇ ਅੱਗੇ ਤੋਂ ਵਧੀਆ ਵੀਡੀਓ ਪਾਵਾਂਗੇ। ਮੈਨੂੰ ਐਂ ਕਈ ਵਾਰ ਹੁੰਦਾ ਜਦੋਂ ਇਕੱਲਾ ਚੱਲਿਆ ਚੁੱਲਿਆ ਜਾਂਦਾ, ਮੈਨੂੰ ਐਂ ਹੁੰਦਾ ਹੈ ਕਿ ਹਾਏ ਕੋਈ ਚੱਕ ਹੀ ਨਾ ਲੈ ਜੇ, ਹਾਏ ਇਹਨੂੰ ਕੋਈ ਗੱਡੀ 'ਚ ਹੀ ਨਾ ਲੈ ਜੇ। ਮਨ ਦੇ ਵਿੱਚ ਨਾ ਅਜੀਬ ਜਿਹੇ ਐਵੇਂ ਹਰਕਤਾਂ ਜੀ ਆਉਂਦੀਆਂ ਰਹਿੰਦੀਆਂ ਨੇ, ਵੀ ਹਜੇ ਛੋਟਾ ਹੈਗਾ, ਵੀ ਮਤਲਬ ਕਿ ਸਿੱਧੂ ਮੂਸੇਵਾਲੇ ਨੂੰ ਇੰਨਾ ਬੁਰਾ ਭਲਾ ਕਹਿੰਦੇ ਸੀ ਲੋਕ, ਵੀ ਮੇਰੇ ਬੇਟੇ ਨੂੰ ਵੀ ਨਾ ਇੱਦਾਂ ਬੋਲਣ ਕਿਤੇ, ਮੇਰੇ ਮਨ ਦੇ ਵਿੱਚ ਇੱਦਾਂ ਜਿਹਾ ਮਹਿਸੂਸ ਜਿਹਾ ਹੁੰਦਾ, ਮੈਂ ਮੇਰੇ ਬੇਟਾ ਵੀ ਮੇਰਾ ਇਕੱਲਾ ਇਕੱਲਾ ਬੇਟਾ, ਮਤਲਬ ਕਿ ਹਰ ਇੱਕ ਬੱਚਾ ਮਸਾਂ ਲਿਆ ਜਾਂਦਾ ਗਾ,
ਕੋਈ ਵੀ ਮਾਂ ਕੋਈ ਵੀ ਬੱਚਾ ਹਰ ਕੋਈ ਮਾਂ ਮਸਾਂ ਮਸਾਂ ਲੈਂਦੀ ਹੈ ਬੱਚਾ ਅੱਜ ਕੱਲ੍ਹ ਮੁੱਲਦੇ ਬੱਚੇ ਨੇਗੇ ਬੱਚੇ ਵੀ ਨਹੀਂ ਲੈਤੇ ਜਾਂਦੇ ਗੇ ਵੀ ਹਰ ਇੱਕ ਮੈਨੂੰ ਐ ਮੈਂ ਆਪਦੇ ਬੱਚਿਆਂ ਨੂੰ ਖੋਣਾ ਨਹੀਂ ਚਾਹੁੰਦੀ ਹੈਗੀ ਗੀ ਮੈਨੂੰ ਬਹੁਤ ਵੀ ਮਤਲਬ ਡਰ ਜਿਹਾ ਲੱਗਦਾ ਮੈਂ ਤਾਂ ਪਾਪਾ ਨੂੰ ਕਹਿੰਦੀ ਰਹਿੰਦੀ ਤੁਸੀਂ ਇਹਨੂੰ ਪੜ੍ਹਾਈ ਕਰਾਓ ਤੁਸੀਂ ਪੜ੍ਹਾਈ ਦੇ ਵਿੱਚ ਪਾਓ ਤੁਸੀਂ ਵੀਡੀਓ ਨਾ ਬਣਾਇਆ ਕਰੋ ਵੀ ਸਟੱਡੀ ਕਰਾਓ ਇਹਨੂੰ ਕਹਿੰਦੇ ਨਹੀਂ ਨਹੀਂ ਕੁਛ ਨਹੀਂ ਹੁੰਦਾ ਹਜੇ ਇਹ ਛੋਟਾ ਹੈਗਾ ਕੋਈ ਗੱਲ ਨਹੀਂ ਇਹਨੇ ਲਈ ਕੋਈ ਕੋਈ ਨਹੀਂ ਕੁਛ ਕਹਿੰਦਾ ਹੈਗਾ ਕੁਛ ਬੱਚੇ ਬੱਚੇ ਨੇਗੇ ਮਤਲਬ ਬੱਚਾ ਹੈਗਾ ਰੱਬ ਦਾ ਰੂਪ ਹੁੰਦਾ ਬੱਚਾ ਤਾਂ ਕਹਿੰਦੇ ਅਤੇ ਮਤਲਬ ਫਿਰ ਮੈਂ ਚੁੱਪ ਕਰ ਜਾਂਦੀ ਇੰਨਾ ਕੁ ਸੁਣ ਕੇ ਮੈਂ ਚਲੋ ਠੀਕ ਹੈਗਾ ਜਦੋਂ ਮੈਂ ਇਹਨੇ ਮੈਨੂੰ ਇਹ ਨਾ ਹਰ ਟਾਈਮ ਵੀਡੀਓ ਬਣਾਉਂਦੇ ਰਹਿੰਦੇ ਹੁੰਦੇ ਸੀ ਮੈਂ ਕਹਿੰਦੀ ਕੀ ਹੈ ਤੁਸੀਂ ਮੈਨੂੰ ਹਰ ਟਾਈਮ ਵੀਡੀਓ ਦਿਖਾਉਂਦੇ ਰਹਿੰਦੇ ਹੋਗੇ ਮੈਨੂੰ ਇਹ ਕੰਮ ਚੰਗਾ ਲੱਗਦਾ ਹੈਗਾ ਮੈਨੂੰ ਇਹ ਵੀ ਬੱਚੇ ਪੜ੍ਹਨ ਪੜ੍ਹ ਕੇ ਕੁਛ ਬਣਨ ਅਤੇ ਮੈਨੂੰ ਨਾ ਮੈਂ ਉਦਣ ਯਕੀਨ ਕਰੂੰਗੀ ਜਿਸ ਦਿਨ ਟੀ ਵੀ 'ਤੇ ਆਏ ਮੈਂ ਜਿਸ ਦਿਨ ਪਹਿਲੇ ਦਿਨ ਮੀਡੀਆ ਵਾਲੇ ਆਏ ਮੈਨੂੰ ਨਾ ਉਸ ਦਿਨ ਯਕੀਨ ਹੋਇਆ ਮੇਰਾ ਸੱਚ ਮੇਂ ਮੇਰਾ ਬੇਟਾ ਵੀ ਫੇਮਸ ਹੋ ਰਿਹਾ ਹੈਗਾ ਮੈਨੂੰ ਫਿਰ ਮੈਨੂੰ ਬਹੁਤ ਖੁਸ਼ੀ ਹੋਈ ਫਿਰ ਉਦੋਂ ਅੰਦਰੋਂ ਅੰਦਰੋਂ ਮਤਲਬ ਕਿ ਹੋਰ ਆਉਂਦੇ ਮੀਡੀਆ ਵਾਲੇ ਆਉਂਦੇ ਰਹੇ ਮੈਨੂੰ ਹੋਰ ਵਧੀਆ ਵਧੀਆ ਲੱਗਦਾ ਰਿਹਾ ਹੁਣ ਵੀ ਮੈਨੂੰ ਬਹੁਤ ਅੱਛਾ ਲੱਗ ਰਿਹਾ ਤੁਸੀਂ ਆਏ ਹੋ ਸਾਡੇ ਘਰ ਸਾਡੇ ਬੱਚੇ ਲਈ ਅੱਛਾ ਆਂਟੀ ਇੱਕ ਗੱਲ ਹੋਰ ਜਦੋਂ ਰਿਸ਼ਤੇਦਾਰਾਂ ਕੋਲੋਂ ਪਹੁੰਚਦੀਆਂ ਹੋਣਗੀਆਂ ਵੀਡੀਓ ਜਦੋਂ ਪਹਿਲੀ ਵਾਰੀ ਵਾਇਰਲ ਹੋਈ ਸੀਗੀ ਫੋਨ ਤਾਂ ਆਏ ਹੋਣਗੇ ਹਾਂ ਬਹੁਤ ਉਹ ਕਹਿੰਦੇ ਅਸੀਂ ਆਖਿਆ ਇੱਕ ਵਾਰੀ ਮੇਰੀ ਭੈਣ ਇੱਥੇ ਦਾਖਲ ਸੀਗੀ ਦਵਾਈ ਲੈਣ ਆਈ ਤਾਂ ਮੇਰੀ ਭੈਣ ਕਹਿੰਦੀ ਵੀ ਤੂੰ ਆਏਂਗੀ ਮੈਨੂੰ ਮਿਲਣ ਵਾਸਤੇ ਉਹਦੀ ਰੋਟੀ ਬਣਾ ਕੇ ਲਿਜਾਣੀ ਸੀ ਮੈਂ ਕਿਹਾ ਮੈਂ ਨਹੀਂ ਅੱਜ ਸਕਦੀ ਮੇਰੇ ਤਾਂ ਪੋਤੇ ਦੀ ਅੱਜ ਵੀਡੀਓ ਵਾਲਿਆਂ ਨੇ ਆਉਣਾ ਕਹਿੰਦੀ ਹਾਏ ਉਹ ਕੀ ਹੁੰਦੇ ਨੇ ਉਹ ਕਹਿੰਦੀ ਕੌਣ ਹੁੰਦੇ ਨੇ ਮੈਂ ਕਿਹਾ ਵੀਡੀਓ ਬਣਾ ਕੇ ਘਰੇ ਪਾ ਉਹ ਫਿਰ ਮੈਂ ਕਿਹਾ ਮੋਬਾਈਲ 'ਤੇ ਪਾਉਣਗੇ ਵੀਡੀਓ ਟੀ ਵੀ 'ਚ ਪਾਉਂਦੀ ਫਿਰ ਮੈਂ ਵੀਡੀਓ 'ਚ ਫੋਟੋ ਆਉਂਦੀ ਉਹਦੀ ਕਹਿੰਦੀ ਕਹਿੰਦੀ ਤੁਸੀਂ ਵੀ ਕੁਛ ਕਰਦੇ ਮੈਂ ਕਿਹਾ ਸਾਡੇ ਵੀ ਉਹ ਇੰਟਰਵਿਊ ਲੈਂਦੇ ਨੇ ਕਹਿੰਦੀ ਫਿਰ ਤੂੰ ਟੀ ਵੀ 'ਚ ਆਉਣੀ ਮੈਂ ਕਿਹਾ ਹਾਂ ਮੈਂ ਕਿਹਾ ਫਿਰ ਮੈਂ ਵੀ ਟੀ ਵੀ 'ਚ ਆਉਣੀ ਫਿਰ ਮੇਰਾ ਕਿਲੋ ਖੂਨ ਵੱਧਦਾ ਵਧੀਆ ਲੱਗਦਾ ਫਿਰ ਜਦੋਂ ਇੱਦਾਂ ਵਧੀਆ ਨਾਲ ਬੜੇ ਰਿਸ਼ਤੇਦਾਰਾਂ ਦੇ ਫੋਨ ਆਉਣਗੇ ਰਾਤੀ ਵੀ ਆਉਂਦਾ ਹੀ ਨੇ ਰਾਤ ਵੀ ਬੜਿਆਂ ਦੇ ਫੋਨ ਆਉਂਦੇ ਰਾਤ ਨੂੰ ਵੀ ਦਿਨੇ ਵੀ ਫਿਰ ਜਦੋਂ ਇਹ ਘਰੇ ਹੁੰਦਾ ਰਿੰਕੂ ਅਤੇ ਬੜਿਆਂ ਦੇ ਫੋਨ ਆਉਂਦੇ ਫਿਰ ਸਾਰੇ ਪੁੱਛਦੇ ਅੱਜ ਕੋਈ ਆਇਆ ਸੀ ਅੱਜ ਕੋਈ ਹੋਰ ਮੀਡੀਆ ਵਾਲਾ ਆਇਆ ਸੀ ਮੈਂ ਕਿਹਾ ਹਾਂ ਆਏ ਫਿਰ ਤਾਂ ਅੱਜ ਕੱਲ੍ਹ ਤਾਂ ਸਾਨੂੰ ਮਿਲਣ ਵੀ ਨਹੀਂ ਆਉਂਦੀ ਬਿਜੀ ਰਹਿੰਦੀ ਪੋਤੇ 'ਚ ਮੈਂ ਕਿਹਾ ਹਾਂ ਬਿਜੀ ਤਾਂ ਬਈ ਰਹੀਦਾ ਹੀ ਹੁਣ ਮੈਂ ਕਿਹਾ ਜਾਂ ਸਾਰਿਆਂ ਦੀ ਖੁਸ਼ੀ ਮਨਾਈ ਦੀ ਜਿਹੜਾ ਕੋਈ ਆਉਂਦਾ ਜੋ ਉਹਨੂੰ ਪੁੱਛਦਾ ਸਰਦਾ ਮੈਂ ਕਿਹਾ ਕਰੀਦਾ ਸਾਰਿਆਂ ਵਾਸਤੇ ਖੁਸ਼ੀ ਹੁੰਦੀ ਹੈ ਬਣਾਉਣ ਦੀ ਅੱਛਾ ਰਹਿਮਤ ਸਾਨੂੰ ਜਾਂਦੇ ਜਾਂਦੇ ਸਾਨੂੰ ਇੱਕ ਤੇਰੀ ਵੀਡੀਓ ਵਾਇਰਲ ਹੋਈ ਆ ਪੁਦੀਨੇ ਵਾਲੀ ਉਹ ਸੁਣਾਏਗਾ ਮੈਂ ਤਾਂ ਬਹੁ ਵਾਰੀ ਤੇ ਤੁਹਾਡੇ ਮਾਂਡ ਕੀਤੀ ਤੂੰ ਸੁਣਾਈ ਨਹੀਂ ਮੈਨੂੰ ਹਾਂਜੀ ਕਿੱਦਾਂ ਕਿੱਦਾਂ ਲੈ ਲਓ ਪੁਦੀਨਾ ਦੁਬਾਰਾ ਲੈ ਲਓ ਪੁਦੀਨਾ ਕੈਮਰੇ ਵਾਲ ਦੇਖ ਕੇ ਬੋਲਣ ਹੈ ਕੋਈ ਖੁਆਇਸ਼ ਹੈਗੀ ਮਨ ਦੀ ਇੱਛਾ ਕੋਈ ਦਿਲੀ ਕੁਛ ਕਰਨਾ ਆ ਕੁਛ ਲੈਣਾ ਆ ਕੀ ਲੈਣਾ ਟੋਇਸ ਲੈਣੇ ਆ ਵਧੀਆ ਲੱਗਦਾ ਖੇਡਣਾ ਆਪਣੇ ਤੋਂ ਤੋੜ ਲੈਣਾ ਦੀਦੀ ਦੇ ਵੀ ਤੋੜ ਦੇਣਾ ਹੁੰਦਾ ਖਿਡੌਣੇ ਹਾਂਜੀ ਤਾਂ ਦਾਦੀ ਜੀ ਮੈਂ ਰੋਜ਼ ਮੈਨੂੰ ਸਾਈਕਲ ਲੈਣਾ ਨੂਰ ਨੂੰ ਤੁਸੀਂ ਐਡਾ ਵੱਡਾ ਸਾਈਕਲ ਲੈ ਕੇ ਦਿੱਤਾ ਮੈਨੂੰ ਤਾਂ ਸਾਈਕਲ ਨਹੀਂ ਲੈ ਕੇ ਦਿੱਤਾ ਮੈਂ ਕਿਹਾ ਚੱਲ ਉਹਨੂੰ ਤਾਂ ਵਧੀਆ ਲੈ ਤਾ ਥੋੜ੍ਹੇ ਵੱਡੀ ਹੋ ਗਈ ਉਹ ਦੂਜਾ ਜੇ ਥੋੜ੍ਹਾ ਛੋਟਾ ਹੈ ਮੈਂ ਕਿਹਾ ਉਹ ਚੀਜ਼ ਵੇਲਾ ਉਹਦਾ ਉਸ ਤਰ੍ਹਾਂ ਸਾਈਕਲ ਪਿਆ ਜਿਵੇਂ ਲਿਆਂਦਾ ਇਹਨੇ ਜੇ ਹਫ਼ਤਾ ਨਹੀਂ ਹੋਇਆ ਤੋੜ ਭੰਨ ਕੇ ਪਹੀਆ ਕਿਤੇ ਦੂਜੇ ਟਾਇਰ ਕਿਤੇ ਹਵਾ ਕਿਤੇ ਉਹਦੀ ਸੀਟ 'ਚ ਮੋੜੀ ਕਰਤੀ ਸੀਟ ਸੀ ਤਾਂ ਮੋਰੀ ਕਰਤੀ ਦੋਨੋਂ ਟਾਇਰ ਅਲੱਗ ਅਲੱਗ ਲਾ ਕੇ ਉਹ ਪਰਾਂ ਸੁੱਟੇ ਪਏ ਵਾੜੀ 'ਚ ਅਤੇ ਬਸ ਆਹ ਰਹਿ ਗਿਆ ਹੈ ਕੇਰੀਅਲ ਕਹਿੰਦੇ ਇਹਨੂੰ ਕੀ ਕਹਿੰਦੇ ਇਹ ਰਹਿ ਗਏ ਬਸ ਹੁਣ ਇਹ ਲਾ ਕੇ ਸਿੱਟ ਦੇਣਾ ਕੱਲ੍ਹ ਨੂੰ ਦੂਸਰੀ ਚੀਜ਼ ਦੀ ਡਿਮਾਂਡ ਹੋ ਜਾਣੀ ਹੈ ਮੰਮਾ ਆਹ ਚੀਜ਼ ਚਾਹੀਦੀ ਹੈ ਮੈਨੂੰ ਹਾਂਜੀ ਹਾਂ ਹੁਣ ਪਤਾ ਨਹੀਂ ਕਿਹੜੀ ਚੀਜ਼ ਦੀ ਡਿਮਾਂਡ ਕਰ ਰਿਹਾ ਹੈਗਾ ਅੱਗੇ ਟਰੈਕਟਰ ਵੀ ਤੋੜਤਾ ਸਾਈਕਲ ਵੀ ਤੋੜਤਾ ਬਸ ਹੁਣ ਪਤਾ ਨਹੀਂ ਅੱਗੇ ਕਿਹੜੀ ਚੀਜ਼ ਦੀ ਡਿਮਾਂਡ ਰਹਿੰਦੀ ਬਹੁਤ ਸੋਹਣੀਆਂ ਗੱਲਾਂ ਕਰਦੇ ਤੂੰ ਪਤਾ ਮਜ਼ਾ ਆਉਂਦਾ ਸਾਨੂੰ ਵੀ ਤੇਰੀਆਂ ਗੱਲਾਂ ਸੁਣ ਪੰਜਾਬੀ ਪਿਓਰ ਹਿੰਦੀ ਵੀ ਬਹੁਤ ਘੱਟ ਪਿਓਰ ਪੰਜਾਬੀ ਹਾਂ ਪਿਓਰ ਪੰਜਾਬੀ ਬੋਲਦਾ ਹੈ ਨਹੀਂ ਹਿੰਦੀ ਦਾ ਹਾਂ ਹਿੰਦੀ 'ਚ ਨਹੀਂ ਗੱਲ ਕਰ ਟੈਲੈਂਟ ਗੋ ਵਾਲਿਆਂ ਨੇ ਬੁਲਾਇਆ ਸੀ ਕਹਿੰਦੇ ਵੀ ਇਹ ਬੱਚਾ ਹਿੰਦੀ ਬੋਲਣਾ ਬੋਲਣੀ ਆਉਣੀ ਚਾਹੀਦੀ ਹੈ ਇਹਨੂੰ ਅਸੀਂ ਪੰਜਾਬੀ ਦੇ 'ਚ ਨਹੀਂ ਲੈ ਸਕਦੇ ਅਸੀਂ ਫਿਰ ਬਹੁਤ ਮਨ ਜਾਂ ਉਦਾਸ ਹੋਇਆ ਮੈਂ ਕਿ ਸਾਡਾ ਬੱਚਾ ਹਿੰਦੀ ਨਹੀਂ ਬੋਲ ਸਕਦਾ ਅਸੀਂ ਕੀ ਕਰੀਏ ਹੁਣ ਅਸੀਂ ਇਹਨੂੰ ਅਲੱਗ ਹਿੰਦੀ ਤੋਂ ਸਿਖਾਈਏ ਮੈਂ ਕਿਹਾ ਕੋਈ ਗੱਲ ਨਹੀਂ ਹਜੇ ਬਹੁਤ ਉਮਰ ਪਈ ਹੈ ਵੱਡਾ ਹੋਇਆ ਆਪੇ ਸੋ ਉਸ ਆਪੇ ਸਿੱਖ ਜੂਗਾ ਪਤਾ ਨਹੀਂ ਹਜੇ ਕਿੰਨੇ ਕੁ ਆਉਣੇ ਨੇਗੇ ਇਹਦੀ ਜ਼ਿੰਦਗੀ ਦੇ ਵਿੱਚ ਹੈ ਨਾ ਵੀ ਮੈਂ ਕੋਈ ਗੱਲ ਨਹੀਂ ਸਿੱਖ ਜੂ ਅਸੀਂ ਫਿਰ ਮਨ ਜਾਂ ਉਦਾਸ ਤਾਂ ਹੁੰਦਾ ਹੀ ਹੈ ਜਦੋਂ ਕੋਈ ਐਵੇਂ ਵੀ ਇੰਡੀਆ ਟੈਲੈਂਟ ਗੋ ਵਾਲਿਆਂ ਨੇ ਕਿਹਾ ਵੀ ਤੁਸੀਂ ਆਪਣੇ ਬੱਚੇ ਨੂੰ ਲੈ ਕੇ ਆਇਓ ਅਤੇ ਬਾਅਦ ਵਿੱਚ ਉਹਨਾਂ ਨੇ ਐਂ ਕਹਿਤਾ ਕਹਿੰਦੇ ਤੁਹਾਡੇ ਬੱਚੇ ਨੂੰ ਹਿੰਦੀ ਨਹੀਂ ਬੋਲਣੀ ਆਉਂਦੀ ਪੰਜਾਬੀ ਬੋਲਦਾ ਗਾ ਫਿਰ ਮੈਂ ਚਲੋ ਕੋਈ ਗੱਲ ਨਹੀਂ ਬਹੁਤ ਲੰਬੀ ਪਈ ਹੈ ਜ਼ਿੰਦਗੀ ਹਜੇ ਫਿਰ ਸਹੀ ਕਈ ਮੌਕੇ ਮਿਲਣੇਗੇ ਇਹਨੂੰ ਜ਼ਿੰਦਗੀ ਦੇ ਵਿੱਚ ਹਜੇ ਤਾਂ 5 ਸਾਲ ਦਾ ਵਿਚਾਰਾ ਛੋਟਾ ਹਜੇ ਤਾਂ ਨਾਮ ਵੀ ਨਹੀਂ ਲਿਖਣਾ ਆਉਂਦਾ ਚਾਹੀਦਾ ਰਾ
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕੀਤੀ ਟਾਈਮ ਦਿੱਤਾ। ਥੈਂਕ ਯੂ ਜੀ, ਥੈਂਕ ਯੂ। ਤੁਹਾਡਾ ਵੀ ਸ਼ੁਕਰੀਆ ਸਾਨੂੰ, ਤੁਸੀਂ ਆਏ ਸਾਡੇ ਕੋਲ ਟਾਈਮ ਸਪੈਂਡ ਕੀਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂਗੇ। ਸੋ ਜੀ ਇੰਟਰਵਿਊ ਉਮੀਦ ਕਰਦੀ ਹਾਂ ਵਧੀਆ ਲੱਗੀ ਹੋਊਗੀ। ਪੂਰੇ ਇੰਟਰਵਿਊ ਦੇ ਵਿੱਚ ਟਿੱਕ ਕੇ ਮਾਸਾ ਨਹੀਂ ਬੈਠਾ, ਇਲੀ ਜਾਂਦਾ, ਗੱਲਾਂ ਕਰੀ ਜਾਂਦਾ, ਸ਼ੈਤਾਨੀਆਂ ਕਰੀ ਜਾਂਦਾ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿੰਨਾ ਕੁ ਸ਼ੈਤਾਨ ਹੈ ਇਹ। ਸੋ ਇੰਟਰਵਿਊ ਉਮੀਦ ਮੈਨੂੰ ਪੂਰੀ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।